माड़ी मोटी इन्हें अंग्रेजी लिखी हो सकती है पर आप गलाजी करा तो मोटे तौर पर जो आप शहद मक्खियों की गल करते हैं तो अपने चार तरह दहद मक्खियां यह मिल दया इन्हों जो थरड़े पासे है खब्बे पासे जी आम जी छोटी मक्खी झाड़ियों लगती है आप पिंड देखते सीगे शहर च भी कई बार जड़िया अपन सजावटी बूटे वाली वेलां उन्होंने बोगनविलिया वगैरह च झाड़ियों लगदियाँ आके लड्डू मक्खी छोटी मक्खी कहने हैं इनू सज्जे पासे जी थले हैगी है ये डूमणा मक्खी है ये सब तो वड्डी मक्खी हुंदी है ते इनू आपां जानदे हैं इहदे शहद उत्पादन तो कि बहुत शहद दिंदी है ते गुस्से तो भी जानते हैं क्योंकि जो कि अक्सर मेरा ख्याल साढ़े चो कई ने लड़ाइया भी होनी है परंतु जे देखिए तो जड़ा एक मक्खी दे डंग दा जड़ा एक डर हुंदा जे ये देखिए कि अपने समाज किन्निया जिहड़ियां वातावरण दे विच मक्खियां हैगियां तो की ये रोल अदा कर दियां तो मक्खी का डंग जड़ा वो कुछ भी नहीं रह जाता वो मूहरे डंग उदो ही मरूगी मक्खी जदों आपां किसे तरीके नाल उहनूं तंग कीता ते उह खिझी होई आ आम तौर पर मक्खी फार्म ते भी जिवें मैं हुण मक्खी फार्म ते आ जां मेरे साथी आ तां उह इह नहीं आ कि एवें लड़ी जांदी आ तां मक्खी दे डंग दा कोई डर अपने मन च नहीं होना चाहिए ए, पर दोनों जंगली किस्म है इन्हों आपकी मर्जी नाल नहीं रख सकते इन्हों जिथे शहद लभ्या उत्थे आपका छत्ता बना शहद इकट्ठा कर दया उस बाद जो उत्थे खत्म हो जाता तो जो माड़ा मोटा बचता शहद वह लैके अगले थां चलिया जाए जिथे उन्होंने फुल लभदे अपने कंट्रोल च बिलकुल नहीं रहिंदे इसे करके जी दूजिया मक्खियां जो उपर दो दिखाई पालतू मक्खियां शुरू किया पालना सज्जे पासे जी हिंदुस्तानी मक्खी आप कहने ये पूरे भारत के अपने यह पाली जाती है खास तौर पर दक्षण के सूबे या पहाड़ी इलाकों पर पंजाब दे विच मक्खी पालन बहुता ज्यादा नहीं चल रहा ते पंजाब की एक बहुत वड्डी जी देन है खास तौर पर पंजाब एग्रीकल्चर यूनिवर्सिटी की वो ये है कि ये पंजाब एग्रीकल्चर यूनिवर्सिटी ने ही आ जी खब्बे पासे उपर दिखाई है दे रही है इटालीयन मक्खी जिन्हों आप कहने जां यूरोपियन मक्खी है ये लिया के कामयाबी नाल इत्थे पाली उहदी देख रेख संभाल दे बारे सारी खोज करन तो बाद ये साडे जिहड़े किसान सी उहनां नूं ये दित्तियां ते उहदा नतीजा ये है कि इस वेले पंजाब जिहड़ा उह शहद उत्पादन दे विच इक मोहरी सूबा बनिया होया ते साडे जिहड़े असि सानू बड़ा माण है कि साढ़े जिहड़े बीकीपर आ उह बहुत वधिया इस ते कम कर रहे हैं। हुण जदों आपां कोई भी मक्खी है मान लो हुण आपां जे इटालीयन मक्खियां है हुण आपां इह रखणी है क्योंकि इह उत्पादन ज्यादा दिंदियां कई गुणा ज्यादा दिंदियां जिहड़ी हिंदुस्तानी मक्खी नालों भी ते पंजाब च जिते भी तुसीं देखोगे बक्सियां दे विच मक्खियां रखियां होईयां उह सारियां इटालीयन किस्म ही है। ये सिर्फ अपने पंजाब की गल नहीं दुनिया च सब तो ज्यादा पाली जाण वाली इह किस्म है वो इस करके कि शायद ज्यादा दिंदी है ते बाकियां दे मुकाबले नरम सुभा दी है ज्यादा अंडे दिंदी है बच्चे छेती ज्यादा पलदे है ते इस करके उहदा वाधा छेती हुंदा ते आपां नूं उत्पादन बेहतर दिंदी है ते जदों किसी भी कलोनी च आपां झात मारदे हैं तां उहदे विच तीन तरह दीआं मक्खियां हुंदीआं आ उपर जिहड़ी इक दिखाई है मोटी मोटी अक्खां वाली है मोटा जिहा ये हैगी नर मक्खी जिहनूं आपां ड्रोन भी कहिंदे आ ये नर मक्खियां सिर्फ उस सीजन च पैदा होंदियां जदों कलोनिया दा वाधे दा मौसम हुंदा जदों खुराक नहीं ज्यादा मिल रही हुंदी उदों ये नहीं हुंदे कलोनिया च विचकार जिहड़ी ये दिखाई हुई है ये कामा मक्खी है तां इक कलोनी जां जिहड़ी शहद मक्खियां दा इक परिवार है उहनूं आपां कलोनी कहिंदे आम तौर ते अपने समाज दे विच तां आपां कलोनी कहिंदे जिथे महला जिहड़ा घर है पर इत्थे कलोनी है जिथे वो हजारा मक्खियां एक परिवार वजो एक बक्से च रह रही जिहड़ियां तां उहदे विच ज्यादातर जिहड़ियां ये कामा मक्खियां होंदियां एक बक्से च एक परिवार च सिर्फ इको ही राणी मक्खी हुंदी है जिहड़ी थले दिखाई हुई है ये राणी मक्खी ही सारियां बाकी मक्खियां की मां हुंदी है इहने ही अंडे देने हैं जिन्हां चों अगे बच्चे पैदा होने तां इह तां हो गई तीन तरह दीआं जिहड़ियां मक्खियां इहनां दे विच हुण इन्हां दी पछाण जिवें आपां देखदे हां किवें करोंगे तुसीं कि जिहड़ा नखट्टू है ये ड्रोन मक्खी जां नर मक्खी है इहनूं नखट्टू भी कह दिंदे आ
ਉਹ ਨਖੱਟੂ ਇਸ ਕਰਕੇ ਕਹਿੰਦੇ ਆ ਵੀ ਇਹ ਸ਼ਹਿਦ ਭੁਰਾ ਵੀ ਨਹੀਂ ਇਕੱਠਾ ਕਰਦਾ ਤੇ ਖਾਂਦਾ ਜ਼ਿਆਦਾ ਮੱਖੀਆਂ ਨਾਲੋਂ। ਤਾਂ ਫਿਰ ਆਪਾਂ ਨੂੰ ਲੱਗਦਾ ਤਾਂ ਹੀ ਉਹਦਾ ਨਾਂ ਇੱਕ ਨਖੱਟੂ ਰੱਖਤਾ। ਪਰ ਨਖੱਟੂ ਜਾਂ ਨਰ ਮੱਖੀ ਹੈ ਜਿਹੜੀ, ਇਹਦਾ ਇੱਕ ਵੱਡਾ ਇੱਕ ਜਿਹੜਾ ਯੋਗਦਾਨ ਹੈ ਉਹ ਇਸ ਕਿਸਮ ਨੂੰ ਚੱਲਦਾ ਰੱਖਣ 'ਚ ਹੈ। ਕਿਉਂਕਿ ਜਦੋਂ ਵੀ ਨਵੀਂ ਰਾਣੀ ਬਣਦੀ ਹੈ ਤਾਂ ਜੇ ਉਹਦਾ ਨਰ ਮੱਖੀਆਂ ਨਾਲ ਮਿਲਾਪ ਨਾ ਹੋਵੇ, ਅੰਡੇ ਤਾਂ ਫਿਰ ਵੀ ਦੇ ਦੇਣ ਲੱਗ ਜਾਂਦੀ ਹੈ, ਪਰ ਉਹ ਜਿੰਨੇ ਵੀ ਅੰਡੇ ਦਊਗੀ ਉਹਦੇ 'ਚ ਸਾਰੇ ਨਖੱਟੂ ਹੀ ਪੈਦਾ ਹੋਣਗੇ। ਤੇ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਜਿਹੜੇ ਟੱਬਰ 'ਚ ਸਾਰੇ ਨਖੱਟੂ ਹੋਣਗੇ ਉਹਦਾ ਬਣੂਗਾ ਕੀ, ਤਾਂ ਹੌਲੀ ਹੌਲੀ ਉਹ ਖਤਮ ਹੋ ਜਾਊਗਾ। ਤੇ ਇਸ ਕਰਕੇ ਜਦੋਂ ਇਹ ਨਰ ਮੱਖੀ ਜਿਹੜੀ ਆ ਉਹ ਮੇਟ ਕਰਦੀ ਹੈ, ਮਿਲਾਪ ਕਰਦੀ ਹੈ ਰਾਣੀ ਨਾਲ, ਤਾਂ ਉਹ ਉਹਦੇ ਨਾਲ ਰਾਣੀ ਜਿਹੜੀ ਆ ਨਿਸ਼ੇਚਿਤ ਅੰਡੇ ਦਿੰਦੀ ਹੈ ਤੇ ਕਾਮਾ ਮੱਖੀਆਂ ਪੈਦਾ ਹੁੰਦੀਆਂ। ਤੇ ਰਾਣੀ ਤੁਸੀਂ ਦੇਖ ਰਹੇ ਹੋ ਕਿ ਇਹਦੇ ਪੇਟ ਤੇ ਕੋਈ ਧਾਰੀ ਨਹੀਂ, ਔਰ ਪੇਟ ਬਹੁਤ ਲੰਬਾ ਹੈ ਇਹਦਾ ਬਾਕੀਆਂ ਦੇ ਨਾਲੋਂ ਹੁੰਦਾ। ਤੇ ਕਾਮਾ ਮੱਖੀ ਦੇ ਪੇਟ ਤੇ ਤੁਸੀਂ ਦੇਖੋਗੇ ਧਾਰੀਆਂ ਜਿਹੀਆਂ ਅਖੀਰ ਤੇ ਬਣੀਆਂ ਹੋਈਆਂ ਤੇ ਸਿਰਾ ਤਿੱਖਾ ਜਿਹਾ, ਔਰ ਜਿਹੜੀਆਂ ਡਰੋਨ ਆ ਜਾਂ ਨਰ ਮੱਖੀ ਇਹਦੀਆਂ ਅੱਖਾਂ ਬਹੁਤ ਮੋਟੀਆਂ ਹੁੰਦੀਆਂ ਦੂਜਿਆਂ ਦੇ ਮੁਕਾਬਲੇ, ਔਰ ਜਿਹੜਾ ਪੇਟ ਦਾ ਸਿਰਾ ਲੂੰ ਜਿਹਾ ਹੁੰਦਾ ਤੇ ਗੋਲ ਹੁੰਦਾ। ਤੇ ਇਸ ਤਰ੍ਹਾਂ ਤੁਸੀਂ ਪਛਾਣ ਕਰ ਸਕਦੇ ਹੋ। ਹੁਣ ਜੇ ਕਲੋਨੀ ਦੇਖਦੇ ਆ ਤਾਂ ਉਹਦੇ ਵਿੱਚ ਕੁਝ ਇਦਾਂ ਦੇ ਵੀ ਤੁਹਾਨੂੰ ਛੱਤਿਆਂ ਦੇ ਵਿੱਚ ਨਜ਼ਰ ਆਊਗਾ। ਇਹ ਹੈਗਾ ਉਹਦਾ ਬਰੂਡ, ਭਾਵ ਉਹਦੇ ਬੱਚੇ ਜਿਹੜੇ ਪਲ ਰਹੇ ਆ। ਤਾਂ ਆਂਡਾ ਦਿੱਤਾ ਰਾਣੀ ਨੇ, ਉਹਦੇ ਚੋਂ ਇੱਕ ਬੱਚਾ ਮੋਮ ਦੇ ਨਾਲ ਇਦਾਂ ਬੰਦ ਕਰ ਦਿੰਦੇ। ਤਾਂ ਇਹ ਬੰਦ ਕੀਤਾ ਹੁੰਦਾ ਤਾਂ ਇਹਦੇ ਵਿੱਚ ਹੀ ਜਿਹੜੀ ਆ ਕਾਮਾ ਮੱਖੀ ਜਾਂ ਡਰੋਨ ਮੱਖੀ ਪਲਦੀ ਰਹਿੰਦੀ ਆ। ਉੱਪਰ ਜਿਹੜਾ ਇਹ ਜਿਹੜਾ ਥੋੜਾ ਜਿਹਾ ਚੱਕਵਾਂ ਜਿਹਾ ਬਰੂਡ ਆ ਗੁੰਬਦ ਵਾਂਗੂ ਇਦਾਂ ਦਾ ਨਜ਼ਰ ਆਵੇ ਤਾਂ ਇਹਦਾ ਮਤਲਬ ਆ ਇਹਦੇ ਵਿੱਚ ਨਰ ਮੱਖੀਆਂ ਪਲ ਰਹੀਆਂ। ਤੇ ਜੇ ਉਹ ਲਗਭਗ ਪੱਧਰ ਜਿਹਾ ਹੋਵੇ ਤੇ ਇਹਦਾ ਮਤਲਬ ਆ ਇਹਦੇ ਵਿੱਚ ਕਾਮਾ ਮੱਖੀਆਂ ਪੈਦਾ ਹੋ ਰਹੀਆਂ। ਤੇ ਜੇ ਇਦਾਂ ਥੱਲੇ ਨੂੰ ਲਟਕਦੇ ਮੂੰਗਫਲੀ ਦੇ ਦਾਣਿਆਂ ਵਾਂਗੂ ਹੋਵੇ, ਜਿਵੇਂ ਮੂੰਗਫਲੀ ਦੇ ਡੋਡੇ ਜਿਹੇ ਹੁੰਦੇ ਆ, ਤਾਂ ਇਹ ਦਿਖਾਉਂਦੇ ਇਹਦੇ ਵਿੱਚ ਰਾਣੀ ਮੱਖੀ ਪਲ ਰਹੀ। ਤਾਂ ਇਦਾਂ ਸੈੱਲ ਨੂੰ ਦੇਖ ਕੇ, ਛੱਤੇ ਨੂੰ ਦੇਖ ਕੇ ਹੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇਹਦੇ ਵਿੱਚੋਂ ਕਿਹੜੀਆਂ ਮੱਖੀਆਂ ਨਿਕਲਣ ਵਾਲੀਆਂ। ਹੁਣ ਇਹ ਤਾਂ ਗੱਲ ਹੋ ਗਈ ਮੱਖੀਆਂ ਦੀਆਂ ਕਿਸਮਾਂ, ਤੇ ਇੱਕ ਪਰਿਵਾਰ ਦੇ ਵਿੱਚ ਜਿਹੜੀਆਂ ਅਲੱਗ ਅਲੱਗ ਜਾਤਾਂ ਆਉਂਦੀਆਂ ਮੱਖੀ ਦੀਆਂ ਹੈਗੀਆਂ ਉਹ ਕੰਮ ਦੇ ਆਧਾਰ ਤੇ। ਹੁਣ ਜੇ ਆਪਾਂ ਇਹਨਾਂ ਨੂੰ ਪਾਲਣਾ ਹੈ ਤਾਂ ਉਹਦੇ ਲਈ ਆਪਾਂ ਨੂੰ ਇੱਕ ਲੱਕੜ ਦਾ ਬਕਸਾ ਜਿਹਨੂੰ ਆਪਾਂ ਹਾਈਬ ਕਹਿੰਦੇ ਹਾਂ ਉਹ ਚਾਹੀਦਾ। ਤਾਂ ਆਹ ਮੋਟਾ ਜਿਹਾ ਸਮਾਨ ਆ ਜਿਹੜਾ ਆਪਾਂ ਨੂੰ ਚਾਹੀਦਾ। ਤਾਂ ਇਹਦੇ ਵਿੱਚੋਂ ਆਹ ਮੁੱਖ ਤੌਰ ਤੇ ਲੱਕੜ ਦਾ ਬਕਸਾ, ਇਹਨੂੰ ਥੋੜਾ ਜਿਹਾ ਖਿਲਾਰ ਕੇ ਦਿਖਾਇਆ ਹੋਇਆ ਅਲੱਗ ਅਲੱਗ ਹਿੱਸੇ। ਆਹ ਜਿਹੜਾ ਇਹਦਾ ਉੱਪਰਲਾ ਢੱਕਣ, ਫੇਰ ਆ ਉੱਪਰਲਾ ਬਕਸਾ ਜਾਂ ਸ਼ਹਿਦ ਵਾਲਾ ਚੈਂਬਰ ਆ, ਵਿਚਾਲੇ ਰਾਣੀ ਨਖੇੜੂ ਜਾਲੀ ਲਾਈ ਹੁੰਦੀ ਆ, ਥੱਲੇ ਫੇਰ ਇਹ ਬਰੂਡ ਵਾਲਾ ਚੈਂਬਰ ਆ, ਆਹ ਥੱਲੇ ਜਿਹੜਾ ਬਕਸਾ ਇਹਦੇ ਵਿੱਚ ਆ ਗੇਟ ਬਣਿਆ ਹੋਇਆ, ਕੱਟ ਜਿਹਾ ਬਣਿਆ ਹੁੰਦਾ ਜਿੱਥੋਂ ਦੀ ਮੱਖੀ ਨੇ ਆਉਣਾ ਤੇ ਜਾਣਾ। ਤਾਂ ਮੱਖੀ ਆਪੇ ਇੱਥੋਂ ਬਾਹਰ ਨਿਕਲਦੀ ਆ, 3 ਕਿਲੋਮੀਟਰ ਤੱਕ ਵੀ ਗੇੜਾ ਲਾ ਸਕਦੀ ਆ ਉਹ, ਜਿੱਥੋਂ ਉਹਨੂੰ ਨੇੜੇ ਫੁੱਲ ਮਿਲੂਗਾ ਤਾਂ ਨੇੜੇ, ਤਾਂ ਉੱਥੋਂ ਜਾ ਕੇ ਕੰਮ ਕਰਕੇ ਆਪਦਾ ਖੁਰਾਕ ਇਕੱਠੀ ਕਰਕੇ ਵਾਪਸ ਬਕਸੇ 'ਚ ਆ ਜਾਣਾ ਉਹਨੇ। ਤੇ ਵਾਰ ਵਾਰ ਇੱਦਾਂ ਉਹ ਸਾਰਾ ਦਿਨ ਕਰਦੀ ਰਹਿੰਦੀ। ਤਾਂ ਇਹ ਆਪਾਂ ਲੱਕੜੀ ਦਾ ਬਕਸਾ ਜਿਹੜਾ ਜਿਹਨੂੰ ਹਾਈਵ ਕਹਿੰਦੇ ਆਪਾਂ, ਸਹੀ ਜਿਹੜਾ ਇਹਦਾ ਨਾਂ ਹੈਗਾ, ਤਾਂ ਇਹ ਖਰੀਦਣ ਦੀ ਜ਼ਰੂਰਤ ਪੈਂਦੀ ਹੈ। ਇਹ ਦੂਹਰਾ ਚੈਂਬਰ ਵਾਲਾ ਵਾ, ਆ ਉੱਪਰਲੇ ਚੈਂਬਰ ਤੋਂ ਬਿਨਾਂ ਕਹਿਰਾ ਵੀ ਤੁਸੀਂ ਖਰੀਦ ਸਕਦੇ ਹੋ ਸ਼ੁਰੂ ਦੇ ਵਿੱਚ। ਤਾਂ ਉਹ ਆਪਣੇ ਇੱਥੇ ਸਾਰੇ ਪੰਜਾਬ ਦੇ ਵਿੱਚ ਬਹੁਤ ਸਾਰੇ ਜਗ੍ਹਾ ਦੇ ਉੱਤੇ ਇਹ ਜਿਹੜੇ ਹਾਈਵ ਆ ਉਹ ਤਿਆਰ ਕੀਤੇ ਜਾਂਦੇ ਆ। ਸਰਕਾਰ ਵੱਲੋਂ ਪ੍ਰਮਾਣਿਤ ਜਿਹੜੀ ਲੱਕੜ ਆ ਉਹ ਕੈਲ ਤੇ ਪਾਈਨ ਵੁੱਡ ਆ, ਪਾਈਨ ਦੀ ਲੱਕੜ ਦੇ, ਤਾਂ ਉਹਦੇ ਆਪਾਂ ਲੈ ਸਕਦੇ ਹਾਂ। ਹਾਲਾਂਕਿ ਸਫੈਦੇ ਦੇ, ਕਿੱਕਰ ਦੇ, ਰਲੀ ਮਿਲੀ ਲੱਕੜੀ ਦੇ ਉਹ ਸਭ ਜਿਹੜੇ ਆ ਉਹ ਬਣ ਰਹੇ ਹੁੰਦੇ ਆ। ਤਾਂ ਇਹ ਤੁਸੀਂ ਬਕਸਾ ਖਰੀਦ ਲਿਆ, ਇਹ ਬਾਕੀ ਕੁਛ ਸਮਾਨ ਆ ਜਿਹਦੀ ਆਪਾਂ ਗੱਲ ਕਰਾਂਗੇ। ਚਾਹੀਦਾ ਹੁੰਦਾ ਬੜਾ ਸਾਦਾ ਤੇ ਸਸਤਾ ਸਮਾਨ ਆ ਜ਼ਿਆਦਾਤਰ, ਕੋਈ ਗੁੰਝਲਦਾਰ ਮਸ਼ੀਨਰੀ ਨਹੀਂ ਹੈਗੀ ਮੱਖੀ ਪਾਲਣ 'ਚ। ਇੱਕ ਆ ਲੋਹੇ ਦੀ ਪੱਤੀ ਚਾਹੀਦੀ ਹੁੰਦੀ ਹੈ ਜਿਹਨੂੰ ਹਾਈਵ ਟੂਲ ਕਹਿੰਦੇ ਆ ਆਪਾਂ। ਆ ਜਾਲੀ ਚਾਹੀਦੀ ਹੈ ਜਿਹੜੀ ਆਪਾਂ ਮੂੰਹ ਤੇ ਪਾ ਲੈਂਦੇ ਹਾਂ ਤਾਂ ਕਿ ਆਪਣੇ ਮੂੰਹ ਤੇ ਡੰਗ ਨਾ ਮਾਰ ਸਕੇ ਮੱਖੀ। ਤੇ ਆ ਦਸਤਾਨੇ ਆ, ਸ਼ੁਰੂ 'ਚ ਥੋੜਾ ਜਿਹਾ ਜੇ ਤੁਹਾਨੂੰ ਮਨ 'ਚ ਡਰ ਲੱਗਦਾ ਮੱਖੀ ਡੰਗ ਤੋਂ ਤਾਂ ਦਸਤਾਨੇ ਪਾ ਕੇ ਤੁਸੀਂ ਕੰਮ ਕਰ ਸਕਦੇ ਹੋ। ਇਹ ਰਾਣੀ ਪਿੰਜਰਾ ਵਾ, ਇਹ ਉਦੋਂ ਕੰਮ ਆਉਂਦਾ ਜਦੋਂ ਰਾਣੀ ਤੁਸੀਂ ਇੱਕ ਥਾਂ ਤੋਂ ਦੂਜੀ ਥਾਂ ਲਿਜਾਣੀ ਆ, ਆਮ ਤੁਹਾਨੂੰ ਜ਼ਰੂਰਤ ਨਹੀਂ ਪਊਗੀ ਇਹਦੀ। ਇਹ ਧੂੰਆਂ ਦੇਣ ਵਾਸਤੇ ਸਮੋਕਰ ਆ, ਤਾਂ ਇਹਦੇ ਵਿੱਚ ਬਲ ਬੋਰੀ ਨੂੰ ਬਾਲ ਕੇ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ, ਢੱਕਣ ਜਿਹਾ ਖੁੱਲ ਜਾਂਦਾ ਤੇ ਫਿਰ ਇਹਨੂੰ ਜਦੋਂ ਦੱਬਦੇ ਹਾਂ, ਹਰਾ ਪੀਲਾ ਜਿਹਾ ਥਾਂ ਜਿਹੜਾ ਇੱਥੇ ਸਪ੍ਰਿੰਗ ਲੱਗਿਆ, ਜਦੋਂ ਦੱਬਦੇ ਹਾਂ ਤਾਂ ਧੂੰਆਂ ਬਾਹਰ ਆ ਜਾਂਦਾ ਇੱਥੋਂ ਨੱਕ ਜੇ ਚੋਂ। ਜੇ ਨਹੀਂ ਵੀ ਹੈਗਾ ਤਾਂ ਬੋਰੀ ਨੂੰ ਹੀ ਤੁਸੀਂ ਗੋਲ ਗੋਲ ਬਣਾ ਲਓ, ਪੂਣੀ ਜੀ ਉਹਦੀ ਵੱਟ ਕੇ ਥੋੜਾ ਜਿਹਾ ਪਾਣੀ ਦਾ ਛਿੱਟਾ ਮਾਰ ਲਓ, ਉਹਨੂੰ ਇੱਕ ਸਿਰੇ ਤੋਂ ਬਾਲ ਲਓ
ਥੋੜਾ ਜਿਹਾ ਜਦੋਂ ਬਲ ਜਾਂਦਾ ਤਾਂ ਅੱਗ ਬੁਝਾ ਦਿਓ, ਉਹ ਧੁਕੀ ਜਾਊਗਾ, ਉਹਦੇ ਚ ਧੂੰਆਂ ਪੈਦਾ ਹੁੰਦਾ ਰਹਿੰਦਾ, ਤਾਂ ਬੜਾ ਸਸਤਾ ਇੱਕ ਉਹ ਸਮੋਕਰ ਤੁਸੀਂ ਆਪਣੇ ਆਪ ਹੀ ਬਣਾ ਸਕਦੇ ਹੋ। ਫਿਰ ਆ ਥੱਲੇ ਜਿਹੜਾ ਫੀਡਰ ਦਿਖਾਇਆ ਹੋਇਆ ਜਾਂ ਪਲਾਸਟਿਕ ਦੇ ਫੀਡਰ ਵੀ ਆਉਂਦੇ ਆ, ਇਹ ਉਦੋਂ ਲੋੜ ਪੈਂਦੀ ਜਦੋਂ ਮੱਖੀ ਨੂੰ ਬਾਹਰੋਂ ਸ਼ਹਿਦ ਨਹੀਂ ਆ ਰਿਹਾ, ਭੁੱਖੀ ਮਰ ਜਾਂਦੀ ਆ, ਨਹੀਂ ਤਾਂ ਉਹ ਤਾਂ ਉਦੋਂ ਉਹਨੂੰ ਜਿਉਂਦਾ ਰੱਖਣ ਦੇ ਲਈ ਆਪਾਂ ਖੰਡ ਪਾਣੀ ਦੇ ਵਿੱਚ ਘੋਲ ਕੇ ਦਿੰਦੇ ਹਾਂ, ਤਾਂ ਉਹ ਫੀਡਰ ਚ ਪਾ ਕੇ ਆਪਾਂ ਦੇ ਦਿੰਦੇ। ਹੁਣ ਜੇ ਗੱਲ ਕਰਦੇ ਇਹ ਤਾਂ ਸੀ ਸੰਭਾਲ, ਹੁਣ ਦੂਜੇ ਪਾਸੇ ਆ ਜਿਹੜੇ ਔਜ਼ਾਰ ਆ ਥੋੜੇ ਜਿਹੇ, ਇਹ ਹੈਗੇ ਆ ਸ਼ਹਿਦ ਕੱਢਣ ਵਾਸਤੇ। ਤਾਂ ਜਦੋਂ ਸ਼ਹਿਦ ਪੱਕ ਜਾਂਦਾ, ਮੱਖੀਆਂ ਉਹਨੂੰ ਮੋਮ ਦੀ ਤਹਿ ਨਾਲ ਬੰਦ ਕਰ ਦਿੰਦੀਆਂ, ਤੇ ਉਹ ਪੱਕਾ ਹੋਇਆ ਸ਼ਹਿਦ ਜਦੋਂ ਕੱਢਣਾ ਆਪਾਂ, ਤਾਂ ਸ਼ਹਿਦ ਵਾਲੇ ਛੱਤੇ ਦੇ ਉੱਤੇ ਮੱਖੀਆਂ ਬੈਠੀਆਂ, ਪਹਿਲਾਂ ਝਟਕਾ ਦੇ ਕੇ ਉਹਨੂੰ ਝਾੜ ਕੇ ਆਪਾਂ ਅਲੱਗ ਕਰ ਦਿੰਦੇ ਹਾਂ। ਫਿਰ ਰਹਿੰਦੀਆਂ ਮੱਖੀਆਂ ਨੂੰ ਝਾੜਨ ਵਾਸਤੇ ਆਪਾਂ ਇੱਕ ਬੁਰਸ਼ ਹੁੰਦਾ, ਨਰਮ ਬੁਰਸ਼ ਦੇ ਇਹ ਨਾਲ ਆਪਾਂ ਝਾੜ ਦਿੰਦੇ ਹਾਂ ਮੱਖੀ ਨੂੰ। ਹੁਣ ਮੱਖੀ ਦਾ ਝਾੜਦੀ ਛੱਤੇ ਦੇ ਉੱਤੇ ਆਪਣੇ ਲੱਗਿਆ ਹੁੰਦਾ ਜਿਹੜਾ ਉਹ ਮੋਮ ਦੀ ਤਹਿ ਵਾ, ਤੇ ਜੇ ਉਵੇਂ ਸ਼ਹਿਦ ਕੱਢਾਂਗੇ ਤਾਂ ਨਹੀਂ ਨਿਕਲਦਾ। ਪਹਿਲੇ ਵੇਲਿਆਂ 'ਚ ਕੀ ਕਰਦੇ ਸੀ ਕਿ ਛੱਤੇ ਨੂੰ ਜਿਵੇਂ ਆਪਾਂ ਡੂੰਬਣੇ ਦਾ ਸ਼ਹਿਦ ਵੀ ਆ ਜਾਂ ਛੋਟੀ ਮੱਖੀ ਦਾ ਸ਼ਹਿਦ ਆ, ਉਹ ਕੀ ਕਰਦੇ ਸੀ ਕਿ ਛੱਤਾ ਲਾਇਆ ਉਹਨੂੰ ਨਿਚੋੜ ਲਿਆ, ਸ਼ਹਿਦ ਤਾਂ ਨਿਕਲ ਜਾਂਦਾ ਸੀ ਪਰ ਛੱਤਾ ਨਸ਼ਟ ਹੋ ਜਾਂਦਾ। ਪਰ ਅੱਜ ਦੇ ਜ਼ਮਾਨੇ 'ਚ ਹੁਣ ਜੇ ਤੁਸੀਂ ਜ਼ਿਆਦਾ ਆਮਦਨ ਲੈਣੀ ਹੈ ਤਾਂ ਆਪਾਂ ਛੱਤਿਆਂ ਨੂੰ ਨਿਚੋੜਦੇ ਨਹੀਂ ਏਦਾਂ, ਉਹਨੂੰ ਆਪਾਂ ਕੀ ਕਰਦੇ ਹਾਂ ਮਸ਼ੀਨ 'ਚ ਪਾ ਕੇ ਉਹਦੇ 'ਚੋਂ ਸ਼ਹਿਦ ਕੱਢ ਲੈਂਦੇ ਹਾਂ, ਤੇ ਉਹੀ ਛੱਤਾ ਵਾਰ ਵਾਰ ਤੁਸੀਂ ਫਿਰ ਬਕਸੇ 'ਚ ਪਾ ਦੇਣਾ ਉਹਨੂੰ ਕਲੋਨੀ ਨੂੰ, ਉਹਨੇ ਫਿਰ ਸ਼ਹਿਦ ਭਰ ਦੇਣਾ, ਤੁਸੀਂ ਫਿਰ ਕੱਢ ਲੈਣਾ, ਤੇ ਇਹ 3-3 ਸਾਲ ਤੱਕ ਤੁਸੀਂ ਇੱਕ ਛੱਤਾ ਜਿਹੜਾ ਵਰਤ ਸਕਦੇ ਹੋ, ਤਾਂ ਇਸ ਤਰ੍ਹਾਂ ਤੁਸੀਂ ਆਪਦਾ ਖਰਚਾ ਜਿਹੜਾ ਉਹਦੇ 'ਚ ਘਟਾ ਸਕਦੇ ਹੋ। ਤਾਂ ਹੁਣ ਉਹ ਮੋਮ ਦੀ ਤਹਿ ਨੂੰ ਕੱਟਣ ਵਾਸਤੇ ਆ ਚਾਕੂ ਦੀ ਲੋੜ ਪੈਂਦੀ ਹੈ, ਤਾਂ ਉਹ ਇਹ ਚਾਕੂ ਨਾਲ ਪਤਲੀ ਪਤਲੀ ਉੱਤੋਂ ਮੋਮ ਦੀ ਤਹਿ ਕੱਟ ਦਿੰਦੇ ਹਾਂ ਆਪਾਂ, ਆਹ ਟਰੇ ਦੇ ਵਿੱਚ ਰੱਖ ਕੇ, ਡ੍ਰਿਪ ਟਰੇ ਹੈ, ਇਹਦੇ ਉੱਤੇ ਜਾਲੀ ਲੱਗੀ ਹੈ, ਥੱਲੇ ਟਰੇ ਹੈ, ਇਹਦਾ ਫਾਇਦਾ ਇਹ ਹੈ ਕਿ ਜਿਹੜਾ ਮੋਮ ਦੀ ਤਹਿ ਲਾਈ ਹੈ ਤੁਸੀਂ ਉਹਦੇ ਨਾਲ ਥੋੜੇ ਥੋੜੇ ਸ਼ਹਿਦ ਵੀ ਲੱਗਿਆ ਹੁੰਦਾ, ਜੇ ਆਪਾਂ ਪੰਜ ਰੱਖ ਕੇ ਕਰਾਂਗੇ ਤਾਂ ਮਿੱਟੀ ਲੱਗ ਜੂ ਉਹਨੂੰ, ਉਹ ਸਾਰਾ ਬੇਕਾਰ ਹੋ ਜੂ। ਤੇ ਇਹ ਟਰੇ ਦਾ ਇਹ ਫਾਇਦਾ ਕਿ ਜਾਲੀ ਦੇ ਉੱਤੇ ਮੋਮ ਰਹਿ ਜੂ ਸਾਰੀ, ਜਿਹੜਾ ਮਾੜਾ ਮੋਟਾ ਸ਼ਹਿਦ ਉਹਨੂੰ ਲੱਗਿਆ ਉਹ ਚੋਕ ਕੇ ਥੱਲੇ ਟਰੇ ਦੇ ਵਿੱਚ ਇਕੱਠਾ ਹੋ ਜੂਗਾ, ਤਾਂ ਇਸ ਤਰ੍ਹਾਂ ਆਪਾਂ ਬਾਅਦ ਚੋਂ ਸ਼ਹਿਦ ਨੂੰ ਪੁਣ ਸਕਦੇ। ਹੁਣ ਸੱਜੇ ਪਾਸੇ ਉੱਪਰ ਜਿਹੜੀ ਆ ਫੋਟੋ ਦੇ ਵਿੱਚ ਹੈਗਾ ਇਹ ਕਿ ਸ਼ਹਿਦ ਜਿਹੜਾ ਤੁਸੀਂ ਕੱਢਣ ਵਾਸਤੇ ਮਸ਼ੀਨ ਹੈ, ਆ ਥੱਲੇ ਵੀ ਮਸ਼ੀਨ ਹੈ, ਇਹ ਅਲੱਗ ਅਲੱਗ ਕਪੈਸਿਟੀ ਦੀਆਂ ਆਉਂਦੀਆਂ 3, 4, 6, 10। ਤਾਂ ਜਦੋਂ ਤੁਸੀਂ ਸ਼ੁਰੂ ਕਰਨਾ ਕੰਮ ਤਾਂ ਉਹ 3-4 ਵਾਲੀ ਜਿਹੜੀ ਆ ਉਹ ਬਹੁਤ ਵਧੀਆ ਕੰਮ ਕਰਦੀ ਹੈ, 4 ਵਾਲੀ ਖਰੀਦ ਲਓ। ਇਹ ਲੋਹੇ ਦੀ ਬਣੀ ਵੀ ਮਿਲਦੀ ਹੈ ਜਿਸ ਦੀ ਜਿਹੜੀ ਆ, ਤੇ ਸਟੀਲ ਦੀ ਵੀ ਮਿਲਦੀ ਹੈ। ਸਟੀਲ ਦੀ ਜਿਹੜੀ ਆ ਉਹ ਵਧੀਆ ਕੁਆਲਿਟੀ ਦੀ ਹੁੰਦੀ ਹੈ, ਸ਼ਾਇਦ ਤੇ ਕੋਈ ਉਹਦਾ ਮਾੜਾ ਅਸਰ ਨਹੀਂ ਪੈਂਦਾ, ਪਰ ਜੇ ਆਪਣੇ ਕੋਲੇ ਪੈਸੇ ਘੱਟ ਹੈ ਤਾਂ ਸ਼ੁਰੂਆਤ ਦੇ ਵਿੱਚ ਤੁਸੀਂ ਲੋਹੇ ਵਾਲੀ ਜਿਸਤੀ ਜਿਹੜੀ ਆ ਉਹ ਵੀ ਖਰੀਦ ਸਕਦੇ ਹੋ। ਤਾਂ ਇਹ ਮਸ਼ੀਨ ਦੇ ਨਾਲ ਸ਼ਹਿਦ ਕੱਢ ਕੇ ਆਪਾਂ ਛੱਤੇ ਵਾਪਸ ਕਲੋਨੀ ਦੇ ਵਿੱਚ ਪਾ ਦਿੰਦੇ ਹਾਂ। ਇੱਕ ਚੀਜ਼ ਜਿਹੜੀ ਹੋਰ ਤੁਹਾਨੂੰ ਲੋੜ ਪੈਣੀ ਆ ਉਹ ਹੈਗੀ ਆ ਮੋਮ ਦੀਆਂ ਬਣੀਆਂ ਹੋਈਆਂ ਸ਼ੀਟਾਂ। ਆ ਫਰੇਮ ਜਿਹੜਾ ਇੱਕ ਲੱਕੜ ਦਾ ਦਿਖਾਇਆ ਹੋਇਆ, ਇਹਦੇ ਵਿੱਚ ਆ ਮੋਮ ਦੀ ਸ਼ੀਟ ਲੱਗੀ ਆ। ਤਾਂ ਇੱਦਾਂ ਦੀਆਂ ਬਣੀਆਂ ਸ਼ੀਟਾਂ ਬਣੀਆਂ ਬਣੀਆਂ ਮਿਲ ਜਾਂਦੀਆਂ ਮੱਖੀਆਂ ਵਾਲਿਆਂ ਤੋਂ ਜਿਹੜੇ ਸਮਾਨ ਵੇਚਦੇ ਆ। ਤਾਂ ਇਹ ਤਕਰੀਬਨ ਜਿਹੜਾ 30-35 ਰੁਪਏ ਤੱਕ ਵੱਧ ਤੋਂ ਵੱਧ ਜਿਹੜਾ ਇਹਦਾ ਫਰੇਮ ਦੇ ਵਿੱਚ ਲਾ ਕੇ ਮੱਖੀਆਂ ਨੂੰ ਦੇਣੀ ਹੈ ਤਾਂ ਕਿ ਉਹ ਨਵਾਂ ਛੱਤਾ ਬਣਾ ਲਵੇ। ਹੁਣ ਜੇ ਤੁਸੀਂ ਛੱਤਾ ਨਵਾਂ ਬਣਾਉਣ ਦੇ ਲਈ ਇਹ ਸ਼ੀਟ ਨਹੀਂ ਵੀ ਲਾਓਗੇ ਮੱਖੀ ਨੇ ਤਾਂ ਵੀ ਛੱਤਾ ਬਣਾ ਲੈਣਾ, ਤਾਂ ਫਿਰ ਇਹ ਸ਼ੀਟ ਤੇ ਪੈਸੇ ਲਾਉਣ ਦਾ ਕੀ ਫਾਇਦਾ ਆਪਾਂ ਨੂੰ? ਕਿ ਇਹ ਸ਼ੀਟ ਤੇ ਤੁਸੀਂ ਦੇਖ ਰਹੇ ਹੋ ਕਿ ਨਿਸ਼ਾਨ ਬਣੇ ਹੋਏ ਆ, ਤੇ ਇੱਕ ਤਰ੍ਹਾਂ ਕਹਿ ਲਓ ਕਿ ਇਹ ਕਾਮਾ ਮੱਖੀ ਦੇ ਸੈੱਲ ਦੇ ਸਾਈਜ਼ ਦਾ ਜਿਹੜਾ ਹੈਗਾ ਨਾ ਉਸ ਦੇ ਨਿਸ਼ਾਨ ਬਣੇ ਹੋਏ ਆ, ਇੱਕ ਤਰ੍ਹਾਂ ਨੀਆਂ ਭਰ ਕੇ ਦਿੱਤੀਆਂ ਉਹਨੂੰ ਵੀ ਇਹਦੇ ਉੱਤੇ ਕੰਧਾਂ ਆਉਂਦੀਆਂ ਖੜੀਆਂ ਕਰ ਲਓ। ਤੇ ਇਸ ਦਾ ਫਾਇਦਾ ਇਹ ਰਹਿੰਦਾ ਫਿਰ ਕਿ ਉਹ ਜ਼ਿਆਦਾਤਰ ਜਿਹੜਾ ਕਾਮਾ ਸੈੱਲ ਬਣਾਉਂਦੀਆਂ ਮੱਖੀਆਂ, ਤੇ ਜੇ ਆਪਾਂ ਉਹੀ ਦੇ ਦਾਂਗੇ ਬਿਨਾਂ ਸ਼ੀਟ ਤੋਂ ਤਾਰਾਂ ਵਾਲਾ ਫਰੇਮ ਐਵੇਂ ਹੀ, ਤਾਂ ਉਹ ਕਾਫੀ ਸਾਰੇ ਉਹਦੇ ਵਿੱਚ ਨਿਕੱਟੂਆਂ ਵਾਲੇ ਸੈੱਲ ਬਣਾ ਲੈਣਗੇ, ਤੇ ਨਿਕੱਟੂ ਆਪਾਂ ਨੂੰ ਜ਼ਿਆਦਾ ਨਹੀਂ ਚਾਹੀਦੇ। ਤਾਂ ਇਹ ਇਸ ਸ਼ੀਟ ਦਾ ਫਾਇਦਾ। ਹੁਣ ਆਪਾਂ ਜੇ ਅੱਗੇ ਚੱਲੀਏ ਤਾਂ ਉਹਦੇ ਜੀਵਨ ਚੱਕਰ ਤੇ ਮਾੜੀ ਜਿਹੀ ਝਾਤ ਮਾਰਦੇ ਹਾਂ ਤਾਂ ਆਂਡਾ ਚੌਲ ਦੇ ਦਾਣੇ ਵਰਗਾ ਹੁੰਦਾ, ਉਹ ਚੋਂ ਐ ਸੁੰਡੀ ਨਿਕਲਦੀ ਹੈ, ਮੱਖੀਆਂ ਨੂੰ ਖੁਰਾਕ ਦਿੰਦੀ ਹੈ, ਉਸ ਤੋਂ ਬਾਅਦ ਆ ਪਿਉਪਾ ਜਿਹੜਾ ਕੱਚੀ ਜਿਹੀ ਮੱਖੀ ਬਣ ਜਾਂਦੀ ਹੈ, ਤੇ ਇਹ ਮੱਖੀ ਫਿਰ ਪੂਰੀ ਤਿਆਰ ਹੋ ਕੇ ਨਿਕਲ ਆਉਂਦੀ ਬਾਹਰ, ਇਹ ਉਹਦਾ ਜੀਵਨ ਚੱਕਰ ਹੈ। ਹੁਣ ਜੇ ਫੁੱਲ ਫਲੱਕੇ ਦੀ ਗੱਲ ਕਰਦੇ ਹਾਂ ਤਾਂ ਜ਼ਿਆਦਾਤਰ ਜੇ ਆਪਾਂ ਦੇਖੀਏ ਤਾਂ ਸਰੋਂ ਜਾਤੀ ਜਿੰਨੀ ਵੀ ਹੈ, ਤੋਰੀਆ, ਦੇਸੀ ਸਰੋਂ, ਗੋਭੀ ਸਰੋਂ, ਇਹਦੇ ਤੋਂ ਬਹੁਤ ਜ਼ਿਆਦਾ ਸ਼ਹਿਦ ਆਉਂਦਾ। ਇਸ ਤੋਂ ਬਿਨਾਂ ਸਫੈਦਾ
बरसीम सूरजमुखी जां टाहली आ उन्हां तों वी काफी वधिया शहद आउंदा। नाखां दे बाग कोई नेड़े तेड़े होण जां दूसरा किन्नू आ जिहड़ी नरमे तों वी जदों स्प्रेयां बहुतियां शुरू होण तों पहलां जदों आपां उहदे तों पत्तियां तों वी शहद आउंदा, फुल्लां तों वी मिलदा। कंढी दे इलाके दे विच जिहड़ा इक खैर हैगी आ, किक्करी हुंदी इक तर्हां दी, उहदे तों वी शहद लिया जा सकदा। कड़ी पत्ता उत्थे जंगल दे विच जिहड़ा हुंदा उहदे उह वी आ जांदा विच, मल्टी फ्लोरा आपां शहद कह दिंदे आ उहनूं। इसे तर्हां साडे शहद मक्खी पालक आ जिहड़े ਉਹ ਦੂਰ ਦੁਰਾਡੇ ਵੀ ਮਾਈਗ੍ਰੇਸ਼ਨਾਂ ਕਰਦੇ ਆ, ਜਿਵੇਂ ਰਾਜਸਥਾਨ ਚ ਸਰੋਂ ਤੇ, ਜਾਂ ਇੱਥੋਂ ਤੱਕ ਕਿ ਮੱਧ ਪ੍ਰਦੇਸ਼ ਵੀ ਲੈ ਜਾਂਦੇ ਆ ਅਜਵਾਇਣ ਵਗੈਰਾ ਤੇ। ਆਪਣੇ ਜਿਵੇਂ ਜਾਮਣ ਹੈਗੀ ਆ, ਜਾਮਣ ਤੋਂ ਵੀ ਮੱਖੀ ਨੂੰ ਸ਼ਹਿਦ ਮਿਲਦਾ। ਤਾਂ ਇਸ ਤਰ੍ਹਾਂ ਕਾਫੀ ਇਹ ਉਹ ਸੋਮੇ ਆ ਜਿਨ੍ਹਾਂ ਤੋਂ ਮੱਖੀਆਂ ਜਿਹੜੀਆਂ ਸ਼ਹਿਦ ਲੈ ਸਕਦੀਆਂ ਉਹਨਾਂ ਦੇ ਫੁੱਲਾਂ ਤੋਂ। ਸਫੈਦਾ ਬਹੁਤ ਵਧੀਆ ਸਰੋਤ ਹੈ। ਆ ਹੁਣ ਫਰਵਰੀ ਅੱਧ ਤੋਂ ਪਹਿਲਾਂ ਤਕਰੀਬਨ ਹੁਣ ਮੌਸਮ ਜਿਵੇਂ ਨਿੱਘਾ ਜਿਹਾ ਦਿਨ ਦਾ ਹੋਣਾ ਸ਼ੁਰੂ ਹੋ ਗਿਆ, ਤਾਂ ਸਫੈਦੇ ਤੋਂ ਫੁੱਲ ਆਉਣ ਲੱਗੇ ਨੇ, ਬਹੁਤ ਗਾੜਾ ਤੇ ਬਹੁਤ ਵਧੀਆ ਸ਼ਹਿਦ ਆਉਂਦਾ ਉਹਦੇ ਤੋਂ। ਤਾਂ ਇਹ ਤੁਸੀਂ ਧਿਆਨ ਰੱਖਣਾ ਵੀ ਆਪਦੀਆਂ ਮੱਖੀਆਂ ਜਿੱਥੇ ਟਿਕਾਉਣੀਆਂ ਤਾਂ ਉਹ ਇਹੋ ਜਿਹਾ ਇਲਾਕਾ ਹੋਵੇ ਜਿੱਥੇ ਇਹ ਫਸਲਾਂ ਹੋਣ। ਇਹ ਨਹੀਂ ਕਿ ਇਕੱਲਾ ਕਣਕ ਝੋਨਾ ਹੀ ਉੱਥੇ ਹੁੰਦਾ ਹੋਵੇ ਪਿੰਡ 'ਚ ਤੇ ਆਪਾਂ ਮੱਖੀਆਂ ਰੱਖ ਲਈਏ, ਹੋਰ ਇਹਨਾਂ 'ਚ ਕੋਈ ਸਰੋਤ ਨਾ ਹੋਇਆ ਤਾਂ ਮੱਖੀਆਂ ਦਾ ਵਾਧਾ ਨਹੀਂ ਹੋਣਾ, ਸ਼ਹਿਦ ਜ਼ਿਆਦਾ ਨਹੀਂ ਆਉਣਾ। ਹੁਣ ਜਦੋਂ ਵੀ ਇਹ ਮੱਖੀਆਂ ਦੇ ਕਲੋਨੀ ਨੂੰ ਆਪਾਂ ਖੋਲ੍ਹਣਾ ਹੈ, ਉੱਪਰੋਂ ਢੱਕਣ ਚੱਕਦੇ ਹਾਂ ਤਾਂ ਏਦਾਂ ਮੱਖੀ ਉੱਤੇ ਬੈਠੀ ਹੁੰਦੀ ਹੈ ਤੇ ਆਪਾਂ ਉਹਨੂੰ ਹਲਕਾ ਜਿਹਾ ਇੱਦਾਂ ਧੂੰਆਂ ਦੇ ਦੇਣਾ ਤਾਂ ਕਿ ਉਹ ਮੱਖੀ ਜਿਹੜੀ ਆ ਆਪਣੇ ਡੰਗ ਮਾਰਨ ਨੂੰ ਛੱਡ ਕੇ ਉਹ ਆਪ ਥੱਲੇ ਨੂੰ ਚਲੀ ਜਾਵੇ ਤੇ ਆਪਦਾ ਬਚਾਅ ਕਰਨ ਦੇ ਲਈ। ਤਾਂ ਆਪਾਂ ਇਸ ਤਰ੍ਹਾਂ ਬੜੀ ਆਸਾਨੀ ਦੇ ਨਾਲ ਉਹ ਕਲੋਨੀ ਆ ਜਿਹੜੀ ਉਹਦਾ ਨਿਰੀਖਣ ਕਰ ਸਕਦੇ ਹਾਂ। ਤਾਂ ਇੱਦਾਂ ਛੱਤਾ ਤੁਸੀਂ ਕੱਢੋਗੇ ਮੱਖੀਆਂ ਨਾਲ ਜਿਵੇਂ ਭਰਿਆ ਹੋਇਆ ਨਜ਼ਰ ਆ ਰਿਹਾ, ਤਾਂ ਮੱਖੀਆਂ ਜਿਹੜੀਆਂ ਵਿਕਦੀਆਂ ਵੀ ਆ ਉਹ ਵੀ ਛੱਤਿਆਂ ਦੇ ਹਿਸਾਬ ਨਾਲ ਵਿਕਦੀਆਂ। ਜਿਹੜਾ ਰੇਟ ਹੁੰਦਾ ਉਹ ਛੱਤੇ ਦਾ ਹੁੰਦਾ, ਇੱਕ ਛੱਤਾ ਮੱਖੀ ਦੇ ਨਾਲ ਦੋਨੋਂ ਪਾਸਿਓਂ ਭਰਿਆ ਹੋਇਆ, ਤਾਂ ਉਹਨੂੰ ਆਪਾਂ ਇੱਕ ਬੀ ਫਰੇਮ ਕਹਿ ਦਿੰਦੇ ਹਾਂ ਜਾਂ ਇੱਕ ਛੱਤਾ ਮੱਖੀ। ਤਾਂ ਤਕਰੀਬਨ ਐਵਰੇਜ 250 ਰੁਪਈਏ ਰੇਟ ਚੱਲਦਾ, ਹਾਲਾਂਕਿ ਕਿਤੇ ਕਿਤਾਈ ਜਾ ਕੇ 200 ਤੋਂ ਵੀ ਥੱਲੇ ਆ ਜਾਂਦਾ ਸੀਜ਼ਨ ਦੇ ਅਖੀਰ 'ਚ, ਤੇ ਸ਼ੁਰੂ ਦੇ ਵਿੱਚ ਕਈ ਵਾਰੀ 350 ਵੀ ਹੁੰਦਾ, ਤਾਂ ਉਹ ਨਿਰਭਰ ਕਰਦਾ ਸੀਜ਼ਨ ਦੇ ਹਿਸਾਬ ਨਾਲ। ਤਾਂ ਐਵਰੇਜ ਜਿਹਾ 250 ਰੁਪਏ ਦਾ ਇੱਕ ਛੱਤਾ, ਤੇ ਜੇ ਤੁਸੀਂ ਸ਼ੁਰੂਆਤ ਕਰਨੀ ਹੈ ਤਾਂ ਜਿਹੜੀ ਪੂਰੀ ਸਿਖਲਾਈ ਹੈ ਇਹਦੀ ਸਾਡੇ ਇੱਥੋਂ ਪੀਏਯੂ ਲੁਧਿਆਣੇ ਤੋਂ ਜਾਂ ਸਾਡੇ ਕ੍ਰਿਸ਼ੀ ਵਿਗਿਆਨ ਕੇਂਦਰ ਤੋਂ ਤੁਸੀਂ ਇਹ ਸਿਖਲਾਈ ਲੈ ਸਕਦੇ ਹੋ। ਉਹਦੇ ਲਈ ਤੁਸੀਂ ਸਾਡਾ ਸਕਿੱਲ ਡਿਵੈਲਪਮੈਂਟ ਸੈਂਟਰ ਆ ਜਿਹੜਾ ਯੂਨੀਵਰਸਿਟੀ ਉੱਥੇ, ਜਾਂ ਐਂਟੋਮੋਲੋਜੀ ਡਿਪਾਰਟਮੈਂਟ ਆ ਉਹਦੇ 'ਚ ਸੰਪਰਕ ਕਰ ਸਕਦੇ ਹੋ, ਜਾਂ ਸਾਡੇ ਕ੍ਰਿਸ਼ੀ ਵਿਗਿਆਨ ਕੇਂਦਰਾਂ ਤੇ। ਤਾਂ ਉਹ 5 ਦਿਨ ਦੀ ਸਿਖਲਾਈ ਲੈ ਕੇ ਤੁਸੀਂ ਇਹ ਸਿਰਫ ਜ਼ਰੂਰੀ ਸਮਾਨ ਖਰੀਦਣਾ, ਮੱਖੀ ਖਰੀਦਣੀ ਹੈ ਤੇ ਆਪਦਾ ਕੰਮ ਜਿਹੜਾ ਸ਼ੁਰੂ ਕਰ ਸਕਦੇ ਹੋ। ਸ਼ੁਰੂ ਕਰਨ ਦੇ ਲਈ ਸਭ ਤੋਂ ਜ਼ਿਆਦਾ ਜਿਹੜਾ ਵਧੀਆ ਸਮਾਂ ਹੈ ਉਹ ਜਾਂ ਤਾਂ ਤੁਸੀਂ ਉਹ ਨਵੰਬਰ ਦੇ ਨੇੜੇ ਸ਼ੁਰੂ ਕਰੋ ਜਦੋਂ ਤੋਰੀਆ ਸ਼ੁਰੂ ਹੋ ਜਾਂਦਾ ਫੁੱਲਾਂ ਤੇ ਆਉਣਾ, ਥੋੜਾ ਬਹੁਤ ਸਫੈਦੇ ਤੋਂ ਵੀ ਫਿਰ ਬਾਅਦ 'ਚ ਸ਼ਹਿਦ ਆਉਣਾ ਸ਼ੁਰੂ ਹੋ ਜਾਂਦਾ, ਤਾਂ ਉਦੋਂ ਕਰ ਸਕਦੇ ਹੋ ਜਾਂ ਫਿਰ ਫਰਵਰੀ ਦੇ ਮਹੀਨੇ ਦੇ ਵਿੱਚ। ਤਾਂ ਜਦੋਂ ਬਰਸਾਤਾਂ ਹੁੰਦੀਆਂ ਉਦੋਂ ਮੱਖੀ ਸਸਤੀ ਮਿਲਦੀ ਹੈ, ਪਰ ਉਦੋਂ ਸ਼ੁਰੂ ਨਹੀਂ ਕਰਨਾ ਚਾਹੀਦਾ ਕਿਉਂਕਿ ਉਦੋਂ ਬਾਹਰੋਂ ਖੁਰਾਕ ਨਹੀਂ ਆਉਂਦੀ। ਜਿਹੜੀ ਤੁਸੀਂ ਮੱਖੀ ਖਰੀਦਣੀ ਆ ਉਹਨੇ ਵਧਣਾ ਨਹੀਂ ਗਾ, ਸਗੋਂ ਘਟਣਾ, ਤਾਂ ਉਹ ਸਸਤੀ ਨਹੀਂ ਮਹਿੰਗੀ ਪੈ ਜਾਂਦੀ ਸਗੋਂ। ਤਾਂ ਇਹ ਜ਼ਰੂਰ ਧਿਆਨ ਰੱਖਣਾ ਮੱਖੀ ਖਰੀਦਣ ਵੇਲੇ 4 ਛੱਤੇ ਮੱਖੀ ਦੇ ਰਾਣੀ ਸਮੇਤ ਜਦੋਂ ਤੁਸੀਂ ਖਰੀਦਦੇ ਹੋ ਉਹਦੇ ਤੋਂ ਇੱਕ ਨਵਾਂ ਪਰਿਵਾਰ ਮੱਖੀ ਦਾ ਸ਼ੁਰੂ ਕਰ ਸਕਦੇ ਹੋ। ਪਰ ਜੇ ਤੁਸੀਂ 8 ਛੱਤਿਆਂ ਤੋਂ ਸ਼ੁਰੂ ਕਰਦੇ ਹੋ ਤਾਂ ਉਹ ਤਗੜਾ ਪਰਿਵਾਰ ਹੋਣ ਕਰਕੇ ਉਸੇ ਸੀਜ਼ਨ 'ਚ ਤੁਹਾਨੂੰ ਸ਼ਹਿਦ ਦੇਣਾ ਸ਼ੁਰੂ ਕਰ ਦਿੰਦਾ ਔਰ ਉਹਦਾ ਵਿਕਾਸ ਜਿਹੜਾ ਉਹ ਬਹੁਤ ਵਧੀਆ ਹੁੰਦਾ। ਇਸ ਕਰਕੇ 8 ਛੱਤੇ ਮੱਖੀ ਰਾਣੀ ਸਮੇਤ ਖਰੀਦੋ, ਔਰ ਜਦੋਂ ਖਰੀਦਣੀ ਹੈ ਇਹ ਧਿਆਨ ਰੱਖੋ ਕਿ ਛੱਤੇ ਇੱਦਾਂ ਪੂਰੇ ਭਰੇ ਹੋਣ ਮੱਖੀ ਦੇ ਨਾਲ ਦੋਨੋਂ ਪਾਸਿਓਂ, ਇਹ ਨਾ ਹੋਵੇ ਵੀ ਕਿ ਅੱਧਾ ਕੁ ਛੱਤਾ ਖਾਲੀ ਪਿਆ ਹੋਵੇ, ਤਾਂ ਉੱਥੇ ਆਪਣੇ ਨਾਲ ਉਹ ਠੱਗੀ ਹੋਣ ਤੋਂ ਤੁਸੀਂ ਆਪਦਾ ਬਚਾਅ ਕਰ ਸਕਦੇ ਹੋ। ਯੂਨੀਵਰਸਿਟੀ ਵੱਲੋਂ ਦਿੱਤੀਆਂ ਹਦਾਇਤਾਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਹੋਰ ਜਿਹੜਾ ਤੁਸੀਂ ਖਰੀਦਣ ਵੇਲੇ ਇਹ ਧਿਆਨ ਰੱਖੋ ਕਿ ਰਾਣੀ ਮੱਖੀ ਜ਼ਰੂਰ ਹੋਵੇ ਹਰੇਕ 'ਚ ਤੇ ਨਵੀਂ ਹੋਵੇ। ਨਵੀਂ ਰਾਣੀ ਮੱਖੀ ਹੈ ਜਿਹੜੀ ਉਹ ਸੁਨਹਿਰੀ ਭੂਰਾ ਜਾਂ ਤਾਂਬੇ ਰੰਗੀ ਹੋਊਗੀ, ਜਿੰਨੀ ਉਹ ਬੁੱਢੀ ਹੋਈ ਜਾਂਦੀ ਹੈ ਉਨੀ ਉਹ ਗੂੜੀ ਭੂਰੀ ਤੇ ਕਾਲੇ ਰੰਗ ਦੀ ਹੋ ਜਾਂਦੀ ਹੈ। ਚੰਗੀ ਤਰ੍ਹਾਂ ਨਿਰਖ ਕਰਕੇ ਪੂਰੀ ਮੱਖੀ ਲਓ, ਪੈਸੇ ਦੇ ਕੇ ਤੁਸੀਂ ਇਹ ਮੱਖੀ ਖਰੀਦਣੀ ਹੈ। ਬਿਲਕੁਲ ਝਿਜਕੋ ਨਾ ਕਿ ਜਿੱਥੋਂ ਮੈਂ ਖਰੀਦ ਰਿਹਾ ਉਹ ਤਾਂ ਪੁਰਾਣਾ ਬੰਦਾ, ਮੈਂ ਨਵਾਂ ਵਾਂ। ਪੂਰੀ ਮੱਖੀ ਲਓਗੇ ਤਾਂ ਕਾਮਯਾਬੀ ਦੇ ਆਸਾਰ ਜਿਹੜੇ ਆ ਉਹ ਬਹੁਤ ਬਿਹਤਰ ਹੁੰਦੇ। ਉਹਦੇ ਵਿੱਚ ਕੋਈ ਬਿਮਾਰੀ ਨਾ ਹੋਵੇ, ਕੋਈ ਇਹ ਨਾ ਹੋਵੇ ਕਿ ਉਹ ਨਿਰੇ ਨਿਕੱਟੂ ਹੀ ਭਰ ਕੇ ਤੁਹਾਨੂੰ ਦੇ ਦੇਵੇ, ਨਿਕੱਟੂ ਘੱਟ ਤੋਂ ਘੱਟ ਹੋਣੇ ਚਾਹੀਦੇ। ਤਾਂ ਇਹ ਖਰੀਦਣ ਵੇਲੇ ਧਿਆਨ ਰੱਖੋ ਤੁਸੀਂ ਜ਼ਰੂਰ।
ਇਹ ਛੱਤਾਂ ਜਿਵੇਂ ਤੁਸੀਂ ਦੇਖ ਰਹੇ ਹੋ ਇਹਦੇ ਉੱਪਰਲੇ ਪਾਸੇ ਆ ਸ਼ਹਿਦ ਜਿਹੜਾ ਬੰਦ ਕੀਤਾ ਹੋਇਆ, ਪੱਕਿਆ ਹੋਇਆ ਸ਼ਹਿਦ ਮੋਮ ਨਾਲ ਇਦਾਂ ਉੱਤੇ ਬੰਦ ਕਰਤਾ। ਆ ਥੱਲੇ ਜਿਹੜਾ ਭੂਰਾ ਜਿਹਾ ਨਜ਼ਰ ਆਉਂਦਾ ਇਹਦੇ ਚ ਨਵੇਂ ਬੱਚੇ ਪਲ ਰਹੇ। ਫਿਰ ਆਪਾਂ ਸਾਰੀ ਜਿਹੜੀ ਉਹਦੀ ਸਾਂਭ ਸੰਭਾਲ ਕਰਨੀ ਹੈ ਸਾਰੇ ਸਾਲ ਦੇ ਵਿੱਚ, ਤਾਂ ਕਿਸੇ ਮੌਸਮ ਦੇ ਵਿੱਚ ਮੱਖੀ ਨੂੰ ਬਹੁਤ ਵਧੀਆ ਸ਼ਹਿਦ ਮਿਲ ਰਿਹਾ ਹੁੰਦਾ ਤਾਂ ਉਹ ਵਾਧੂ ਸ਼ਹਿਦ ਇਕੱਠਾ ਕਰਦੀ ਹੈ ਤੇ ਆਪਾਂ ਉਹ ਸ਼ਹਿਦ ਕੱਢ ਲੈਂਦੇ ਉਸ ਸੀਜ਼ਨ ਦੇ ਵਿੱਚ, ਕਿਉਂਕਿ ਬਾਹਰੋਂ ਉਹਨੂੰ ਸ਼ਹਿਦ ਮਿਲ ਰਿਹਾ ਤਾਂ ਉਹ ਜ਼ਿਆਦਾ ਖਾਂਦੀ ਪੀਂਦੀ ਆ। ਰਾਣੀ ਨੂੰ ਵੀ ਪਤਾ ਵੀ ਆਂਡੇ ਮੈਂ ਦੇਈ ਚੱਲਾਂ ਕਿਉਂਕਿ ਮੇਰੇ ਜਿਹੜੇ ਬੱਚੇ ਆ ਉਹਨਾਂ ਨੂੰ ਖੁਰਾਕ ਮਿਲ ਜਾਣੀ ਹੈ ਤਾਂ ਉਹਦਾ ਵਾਧਾ ਬਹੁਤ ਹੁੰਦਾ, ਤਾਂ ਉਸ ਮੌਸਮ 'ਚ ਤੁਸੀਂ ਆਪਦੀਆਂ ਕਲੋਨੀਆਂ ਵਧਾ ਵੀ ਸਕਦੇ ਆ। ਜਿਵੇਂ ਤੁਸੀਂ 10 ਖਰੀਦੀਆਂ, 10 ਤੋਂ ਤੁਸੀਂ 20 ਬਣਾ ਸਕਦੇ ਆ। ਤੇ ਉਹ ਕੁਝ ਸਮਾਂ ਜਿਵੇਂ ਬਰਸਾਤਾਂ ਦੇ ਵਿੱਚ ਉਹ ਹੁੰਦਾ ਜਦੋਂ ਬਾਹਰੋਂ ਖੁਰਾਕ ਨਹੀਂ ਆ ਰਹੀ, ਆਪਾਂ ਮੱਖੀ ਨੂੰ ਖੰਡ ਪਾ ਕੇ ਦਿੰਨੇ ਆ ਘੋਲ ਕੇ ਤਾਂ ਕਿ ਉਹ ਮਰੇ ਨਾ, ਆਉਣ ਵਾਲੇ ਸੀਜ਼ਨ ਤੱਕ ਬਚਾ ਰੱਖੀਏ, ਆਪਾਂ ਨੂੰ ਥੋੜਾ ਥੋੜਾ ਬਰੂਡ ਚੱਲਦਾ ਰਹੇ, ਤੇ ਉਦੋਂ ਆਪਾਂ ਉਹਨਾਂ ਨੂੰ ਜੋੜਨਾ ਵੀ ਪੈਂਦਾ। ਤਾਂ ਮਾੜੇ ਸਮੇਂ 'ਚ ਕਮਜ਼ੋਰ ਜੇ ਮੱਖੀਆਂ ਦੇ ਪਰਿਵਾਰ ਹੈ, ਜਿਵੇਂ ਆਪਾਂ ਸ਼ੁਰੂ ਤੋਂ ਗੱਲ ਕੀਤੀ ਕਿ 8 ਛੱਤਿਆਂ ਤੋਂ ਸ਼ੁਰੂ ਕਰੀਏ, ਤੇ ਜੇ ਮਾੜੇ ਸਮੇਂ 'ਚ ਜਾ ਕੇ ਆਪਣੀ ਜਿਹੜੀ ਮੱਖੀ ਹੈ ਉਹ ਕਿਸੇ ਕਾਰਨ ਕਰਕੇ ਕਿਸੇ ਇੱਕ ਅੱਧੇ ਕਲੋਨੀ ਦੇ ਵਿੱਚ 2-3 ਫਰੇਮ ਹੀ ਰਹਿ ਗਈ, ਤਾਂ ਉਹ ਇੰਨਾ ਛੋਟਾ ਪਰਿਵਾਰ ਤੇ ਕਮਜ਼ੋਰ ਹੋ ਗਿਆ ਕਿ ਉਹਨੇ ਸ਼ਹਿਦ ਜ਼ਿਆਦਾ ਇਕੱਠਾ ਕਰ ਹੀ ਨਹੀਂ ਸਕਣਾ। ਤਾਂ ਉਹੋ ਜਿਹੇ ਕਲੋਨੀ ਨੂੰ ਜਾਂ ਬਾਈ ਚਾਂਸ ਕਿਤੇ ਦੇਖਦੇ ਆਪਣੇ ਤੋਂ ਅਣਗਹਿਲੀ ਹੋ ਗਈ, ਰਾਣੀ ਮੱਖੀ ਮਰ ਗਈ, ਤਾਂ ਫਿਰ ਆਪਾਂ ਉਹ ਕਲੋਨੀ ਨੂੰ ਜੋੜ ਦੇਣਾ ਦੂਜੇ ਦੇ ਨਾਲ। ਤੇ ਜੋੜਨ ਵੇਲੇ ਦੋਨਾਂ ਦੇ ਵਿਚਕਾਰ ਇੱਦਾਂ ਅਖਬਾਰ 'ਚ ਮੋਰੀਆਂ ਕਰਕੇ ਰੱਖ ਦਿੰਦੇ ਹਾਂ ਆਪਾਂ, ਇੱਕ ਦੇ ਉੱਪਰ ਢੱਕਣ ਚੱਕ ਕੇ ਉਹਦੇ ਉੱਤੇ ਦੂਸਰਾ ਇਹਦੇ ਉੱਤੇ ਟਿਕਾ ਦਿੰਦੇ ਹਾਂ, ਤਾਂ ਮੋਰੀਆਂ 'ਚ ਉਹਨਾਂ ਦੀ ਹਵਾ ਆਪਸ 'ਚ ਹੌਲੀ ਹੌਲੀ ਮਿਕਸ ਹੋ ਜਾਂਦੀ ਹੈ ਤੇ 2 ਕੁ ਦਿਨਾਂ 'ਚ ਮੱਖੀ ਵੀ ਆਪਸ 'ਚ ਰਲ ਕੇ ਇੱਕ ਪਰਿਵਾਰ ਵਾਂਗੂ ਕੰਮ ਕਰਨਾ ਸ਼ੁਰੂ ਕਰ ਦਿੰਦੀਆਂ, ਤੇ ਇੱਦਾਂ ਉਹ ਪਾੜ ਲੈਂਦੇ ਆ ਅਖਬਾਰ ਨੂੰ। ਸਰਦੀਆਂ ਦੇ ਵਿੱਚ ਮੱਖੀ ਨੂੰ ਵੀ ਸਰਦੀ ਤੋਂ ਬਚਾਉਣ ਲਈ ਉਪਰਾਲੇ ਕਰਨ ਦੀ ਲੋੜ ਆ, ਜਿਵੇਂ ਆਪਾਂ ਸਵੈਟਰ ਜੈਕਟਾਂ ਪਾ ਲੈਂਦੇ ਹਾਂ, ਮੱਖੀਆਂ ਨੂੰ ਵੀ ਠੰਡ ਲੱਗਦੀ ਆ। ਹੁਣ ਕੱਲੀ ਕੱਲੀ ਦੇ ਸਵੈਟਰ ਤਾਂ ਪਾ ਨਹੀਂ ਸਕਦੇ, ਪਰ ਮੱਖੀਆਂ ਦੇ ਕਲੋਨੀ ਨੂੰ ਬਚਾਉਣ ਦੇ ਲਈ ਆਪਾਂ ਕੀ ਕਰਨਾ, ਜਿਵੇਂ ਇਹ ਤੁਸੀਂ ਦੇਖ ਰਹੇ ਹੋ ਇਹਦੇ 'ਚ 5 ਛੱਤੇ ਮੱਖੀਆਂ ਦੇ ਆ, ਇੱਥੇ ਆਪਾਂ ਇੱਕ ਖਾਲੀ ਛੱਤਾ ਪਾਤਾ ਜਾਂ ਡੰਮੀ ਬੋਰਡ ਪਾ ਸਕਦੇ, ਫੱਟੀ ਇੱਕ ਲਾ ਕੇ ਰਹਿੰਦੇ ਹਿੱਸੇ ਦੇ ਵਿੱਚ ਅਖਬਾਰ ਦੇ ਵਿੱਚ ਪਰਾਲੀ ਲਪੇਟ ਕੇ ਆਪਾਂ ਪਾ ਦਿੰਦੇ ਹਾਂ, ਤਾਂ ਕਿ ਖਾਲੀ ਥਾਂ ਦੇ ਵਿੱਚ ਠੰਡ ਨਾ ਲੱਗੀ ਜਾਵੇ ਮੱਖੀ ਨੂੰ, ਕਿਉਂਕਿ ਉਹਨੂੰ ਵੀ ਗਰਮ ਕਰਨ ਦੇ ਲਈ ਉਹਨੂੰ ਸਰੀਰ ਦੀ ਊਰਜਾ ਖਰਚ ਕਰਨੀ ਪੈਂਦੀ ਹੈ। ਤਾਂ ਕਿਉਂਕਿ ਗਰਮਾਇਸ਼ ਹੈ ਜਿਹੜੀ ਕਲੋਨੀ ਦੇ ਵਿੱਚ ਇਸ ਬਕਸੇ ਦੇ ਵਿੱਚ ਕਿੱਥੋਂ ਹੋਣੀ ਹੈ, ਮੱਖੀਆਂ ਦੇ ਸਰੀਰ ਦੀ ਗਰਮੀ ਨਾਲ। ਤਾਂ ਜਿਵੇਂ ਆਪਾਂ ਰਜਾਈ ਨਿੱਘੀ ਨਹੀਂ ਕਰਦੀ, ਆਪਾਂ ਰਜਾਈ ਨੂੰ ਨਿੱਘਾ ਕਰਦੇ ਹਾਂ ਆਪਣੇ ਸਰੀਰ ਦੀ ਗਰਮਾਇਸ਼ ਨਾਲ, ਅੰਦਰ ਗਰਮਾਇਸ਼ ਹੈ, ਬਸ ਰਜਾਈ ਇਹ ਕੰਮ ਕਰਦੀ ਹੈ ਕਿ ਉਹ ਗਰਮਾਇਸ਼ ਨੂੰ ਬਾਹਰ ਨਹੀਂ ਜਾਣ ਦਿੰਦੀ। ਤਾਂ ਇਹਨੀ ਜੇ ਜ਼ਿਆਦਾ ਹੀ ਕਮਜ਼ੋਰ ਆ ਕਟਾਉਂਗ, ਤਾਂ ਉਹਦੇ ਦੋਨੇ ਪਾਸੇ ਆਪਾਂ ਇੱਦਾਂ ਜਿਹੜੀ ਪੈਕਿੰਗ ਪਾ ਦਿੰਦੇ ਛੱਤੇ ਵਿਚਕਾਰ ਰੱਖ ਕੇ, ਜਿਵੇਂ ਠੰਡ ਲੱਗਣੀ ਹੈ ਤਾਂ ਇੱਕ ਸਵੈਟਰ ਪਾ ਲਿਆ, ਜਿਹੜਾ ਕੋਈ ਮਾੜਾ ਬੰਦਾ ਉਹ 2 ਸਵੈਟਰ ਪਾ ਲੈਂਦਾ, ਤਾਂ ਇਹਨੂੰ 2 ਪਾ ਦਿੰਦੇ ਆਪਾਂ। ਹੁਣ ਜਿਹੜੀ ਖੁਰਾਕ ਦੇਣੀ ਹੈ ਆਪਾਂ ਗੱਲ ਕਰਦੇ ਸੀ, ਇੱਕ ਤਾਂ ਮੈਂ ਤੁਹਾਨੂੰ ਫੀਡਰ ਦਿਖਾਈ ਸੀ ਉਹਦੇ 'ਚ ਪਾ ਕੇ ਦੇ ਸਕਦੇ ਹੋ, ਨਹੀਂ ਤਾਂ ਖਾਲੀ ਜੇ ਤੁਹਾਡੇ ਕੋਲ ਉਸ ਸਮੇਂ ਛੱਤੇ ਪਏ ਆ ਤਾਂ ਛੱਤਿਆਂ 'ਚ ਵੀ ਭਰ ਕੇ ਪਾ ਸਕਦੇ ਆ। ਇਹ ਸਾਡੀ ਇੱਕ ਟ੍ਰੇਨਿੰਗ ਦੀ ਫੋਟੋ ਆ ਜਿੱਥੇ ਕਈ ਕਿਸਾਨ ਬੀਬੀਆਂ ਟ੍ਰੇਨਿੰਗ ਲੈ ਰਹੀਆਂ ਸੀ, ਤਾਂ ਉਹ ਇਹ ਛੱਤੇ ਭਰ ਰਹੀਆਂ, ਇੱਦਾਂ ਖੰਡ ਦਾ ਘੋਲ ਬਣਾ ਕੇ ਭਰ ਕੇ ਆਪਾਂ ਦੇ ਸਕਦੇ ਹਾਂ, ਇੱਦਾਂ ਫੀਡਰ 'ਚ ਪਾ ਕੇ ਵੀ ਦੇ ਸਕਦੇ ਹਾਂ। ਇੱਕ ਚਿਚੜੀ ਦੀ ਸਮੱਸਿਆ ਆਉਂਦੀ ਆ, ਤਾਂ ਬੜਾ ਸਸਤਾ ਜਿਹਾ ਇਲਾਜ ਆ ਉਹਦਾ ਕਿ ਗੰਧਕ ਦਾ ਧੂੜਾ ਫਰੇਮਾਂ ਦੀਆਂ ਡੰਡੀਆਂ ਤੇ 1 ਗ੍ਰਾਮ ਫਰੇਮ ਦੇ ਹਿਸਾਬ ਨਾਲ ਆਪਾਂ ਕਰ ਦਿੰਦੇ ਹਾਂ ਤੇ ਉਹ ਕੰਟਰੋਲ ਹੋ ਜਾਂਦੀ ਹੈ। ਇੱਕ ਮੋਮੀ ਕੀੜੇ ਦਾ ਹਮਲਾ ਹੁੰਦਾ ਖਾਸ ਤੌਰ ਤੇ ਬਰਸਾਤਾਂ 'ਚ, ਤਾਂ ਉਦੋਂ ਆਪਾਂ ਧਿਆਨ ਰੱਖਣਾ ਕਿ ਬਕਸੇ ਦੀ ਸਾਫ਼ ਸਫਾਈ ਕਰਦੇ ਰਹੀਏ, ਵਾਧੂ ਛੱਤੇ ਕੱਢ ਕੇ ਸੰਭਾਲ ਦਈਏ ਤਾਂ ਕਿ ਮੋਮੀ ਕੀੜਾ ਹਮਲਾ ਕਰ ਹੀ ਨਾ ਸਕੇ ਉਹਦੇ ਵਿੱਚ, ਤਾਂ ਇਹ ਆਪਾਂ ਕੰਟਰੋਲ ਕਰ ਸਕਦੇ ਹਾਂ। ਤੇ ਇੱਦਾਂ ਉਹਨੂੰ ਵਾਧੂ ਛੱਤੇ ਇਕੱਠੇ ਕਰਕੇ ਧੂਣੀ ਦੇ ਕੇ ਗੰਧਕ ਦੀ ਆਪਾਂ ਸੰਭਾਲ ਸਕਦੇ ਹਾਂ। ਇਹ ਇੱਕ ਚਿਚੜੀ ਹੈ, ਇਹ ਫੋਟੋ ਮੈਂ ਤੁਹਾਨੂੰ ਤਾਂ ਦਿਖਾ ਰਿਹਾ ਵੀ ਜਦੋਂ ਤੁਸੀਂ ਸ਼ੁਰੂ ਕਰੋ ਤਾਂ ਤੁਹਾਨੂੰ ਪਛਾਣ ਹੋਵੇ ਵੀ ਇੱਦਾਂ ਦੀ ਚਿਚੜੀ ਜੇ ਨਜ਼ਰ ਆਉਂਦੀ ਹੈ ਤਾਂ ਉਹਨੂੰ ਵੀ ਕੰਟਰੋਲ ਕਰਨਾ। ਔਰ ਕੰਟਰੋਲ ਕਰਨ ਦੇ ਲਈ ਪੂਰਾ ਪ੍ਰਬੰਧ ਜਿਹੜਾ ਉਹ ਯੂਨੀਵਰਸਿਟੀ ਵੱਲੋਂ ਉਹਨੂੰ ਸਿਫਾਰਿਸ਼ ਕੀਤੀ ਗਈ ਹੈ, ਪੂਰਾ ਚੰਗੀ ਤਰ੍ਹਾਂ ਆਪਾਂ ਉਹਨੂੰ ਕੰਟਰੋਲ ਕਰ ਸਕਦੇ ਹਾਂ। ਤਾਂ ਕੁਝ ਸਮੱਸਿਆਵਾਂ ਆਉਂਦੀਆਂ ਵੀ ਹੈਗੀਆਂ ਜਿਵੇਂ ਬਾਕੀ ਜੀਵਾਂ 'ਚ ਹੁੰਦੀਆਂ, ਤਾਂ ਥੋੜੀ ਬਹੁਤ ਇਹ 'ਚ ਕੋਈ ਬਿਮਾਰੀ ਆ ਜਾਂਦੀ, ਕਈ ਵਾਰੀ ਇਹ ਸੁੰਡੀ ਸੁੱਕਣ ਦੀ ਸਮੱਸਿਆ ਸੁੱਕ ਕੇ ਕਈ ਵਾਰੀ ਇੱਦਾਂ ਗਲ ਜੇ ਜਾਂਦੀ ਹੈ, ਸਾਈਡ ਤੇ ਲੱਗ ਜਾਂਦੀ ਆ, ਜਾਂ ਇੱਕ ਹੋਰ ਸਮੱਸਿਆ ਕਈ ਵਾਰ ਆਉਂਦੀ ਕਿ ਰਾਣੀ ਮਰ ਗਈ, ਨਵੀਂ ਰਾਣੀ ਬਣਾ ਨਹੀਂ ਸਕੀਆਂ, ਆਪਾਂ ਵੀ ਕੁਝ ਨਹੀਂ ਕੀਤਾ, ਤਾਂ ਕਾਮਾ ਮੱਖੀਆਂ ਅੰਡੇ ਦੇਣ ਲੱਗ ਜਾਂਦੀਆਂ, ਤਾਂ ਇੱਦਾਂ ਇੱਕ ਸੈੱਲ 'ਚ ਕਈ ਕਈ ਅੰਡੇ ਦੇ ਦਿੰਦੀਆਂ, ਤਾਂ ਉਹਦਾ ਕੋਈ ਫਾਇਦਾ ਨਹੀਂ ਹੁੰਦਾ, ਇਹ ਸਾਰੇ ਛੋਟੇ ਛੋਟੇ ਨਿਕੱਟੂ ਹੀ ਬਣਦੇ ਆ। ਤਾਂ ਆਪਾਂ ਉਹਦਾ ਵੀ ਹੱਲ ਕਰਨਾ ਉਸ ਬਕਸੇ ਦਾ, ਵਾਧੂ ਮੱਖੀ ਨੂੰ ਬਾਹਰ ਝਾੜ ਕੇ
ਉਹਨੂੰ ਨਵੀਂ ਰਾਣੀ ਦੇ ਦੇਣੀ ਤਾਂ ਕਿ ਉਹਦਾ ਕੰਮ ਕਾਰ ਨਵੇਂ ਸਿਰੇ ਤੋਂ ਚੱਲ ਸਕੇ। ਤਾਂ ਇਹ ਸਮੱਸਿਆਵਾਂ ਆਉਂਦੀਆਂ ਜ਼ਰੂਰ ਹੈ ਵਿੱਚ, ਪਰ ਸਾਰੀਆਂ ਦਾ ਹੱਲ ਹੈਗਾ। ਹੁਣ ਮੱਖੀਆਂ ਜਿਹੜੀਆਂ ਉਹ ਇਕੱਲਾ ਇਹੀ ਨਹੀਂ ਕਰਦੀਆਂ, ਸ਼ਹਿਦ ਜਦੋਂ ਆਪਾਂ ਕੱਢਣਾ ਹੈ ਤਾਂ ਇਸ ਤਰ੍ਹਾਂ ਇਹ ਤੁਹਾਨੂੰ ਨਜ਼ਰ ਆ ਰਿਹਾ, ਮੈਂ ਇਹ ਫੋਟੋ ਤਾਂ ਦਿਖਾ ਰਿਹਾ ਕਿ ਜਿਵੇਂ ਫੋਟੋ ਦੇ ਥੱਲੜੇ ਹਿੱਸੇ ਚ। ਤਾਂ ਇਹ ਉੱਪਰ ਆ ਜਿਹੜਾ ਬਿਲਕੁਲ ਤਾਜ਼ਾ ਜਿਹੜਾ ਪੱਕਿਆ ਹੋਇਆ ਸ਼ਹਿਦ ਆ, ਜਿਹਨੂੰ ਮੱਖੀਆਂ ਨੇ ਮੋਮ ਦੀ ਤਹਿ ਦੇ ਨਾਲ ਉੱਤੋਂ ਬੰਦ ਕਰ ਰੱਖਿਆ। ਇਹ ਪੱਕਿਆ ਹੋਇਆ ਸ਼ਹਿਦ ਆ, ਇਦਾਂ ਪੱਕਿਆ ਸ਼ਹਿਦ ਆਪਾਂ ਕੱਢਣਾ। ਇਹ ਦੇਖੋ ਛੱਤਾ ਪੂਰਾ 100% ਬਿਲਕੁਲ ਪੱਕੇ ਹੋਏ ਸ਼ਹਿਦ ਦਾ, ਬੈਸਟ ਕੁਆਲਿਟੀ ਦਾ ਸ਼ਹਿਦ ਆਪਾਂ ਇਹਦੇ ਤੋਂ ਇਹੋ ਜਿਹੇ ਤੋਂ ਲੈ ਸਕਦੇ ਹਾਂ। ਕਿਸੇ ਜਾਲੀ ਵਾਲੇ ਕਮਰੇ ਚ ਆਪਾਂ ਸ਼ਹਿਦ ਕੱਢਦੇ ਹਾਂ, ਜੇ ਹੈ ਨਹੀਂ ਤਾਂ ਮੱਛਰਦਾਨੀ ਲਾ ਕੇ ਉਹਦੇ ਵਿੱਚ ਵੀ ਕੱਢ ਸਕਦੇ ਹਾਂ। ਜ਼ਰੂਰੀ ਨਹੀਂ ਕਿ ਆਪਾਂ ਕਮਰਾ ਹੀ ਲੱਭਣਾ, ਖੇਤਾਂ ਚ ਉੱਥੇ ਕਈ ਵਾਰੀ ਕਮਰਾ ਹੁੰਦਾ ਹੀ ਨਹੀਂਗਾ। ਤਾਂ ਇਹ ਤਾਂ ਕਰਦੇ ਵੀ ਮੱਖੀਆਂ ਨਾਲ ਉੱਥੇ ਸ਼ਹਿਦ ਦੀ ਖੁਸ਼ਬੂ ਕਰਕੇ ਇਕੱਠੀਆਂ ਹੋਈ ਜਾਣ, ਆਪਾਂ ਨੂੰ ਫਿਰ ਉਹ ਸ਼ਹਿਦ ਕੱਢਣ ਨਹੀਂ ਦਿੰਦੇ। ਤਾਂ ਇਸ ਤਰ੍ਹਾਂ ਆਸਾਨੀ ਨਾਲ ਤੁਸੀਂ ਇੱਕ ਜਿਹੜੀ ਆ ਜਾਲੀ ਲਾ ਕੇ ਸ਼ਹਿਦ ਕੱਢ ਸਕਦੇ। ਤਾਂ ਆਹ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਚਾਕੂ ਦੇ ਨਾਲ ਆਪਾਂ ਉੱਤੋਂ ਮੋਮ ਜਿਹੜੀ ਹੈ ਇੱਦਾਂ ਕੱਟ ਕੇ ਲਾ ਦਿੰਦੇ ਹਾਂ, ਆਹ ਡ੍ਰਿਪ ਟਰੇ ਆ, ਦੇਖੋ ਉੱਤੇ ਜਿਹੜੀ ਮੋਮ ਰਹਿ ਗਈ ਸ਼ਹਿਦ ਸਾਰਾ ਵਿੱਚ ਥੱਲੇ ਚਲਾ ਜਾਂਦਾ। ਹੁਣ ਇਹਨਾਂ ਛੱਤਿਆਂ ਨੂੰ ਆਪਾਂ ਇੱਦਾਂ ਮਸ਼ੀਨ ਚ ਪਾ ਦੇਣਾ, ਫਿਰ ਇਹਨੂੰ ਘੁਮਾਵਾਂਗੇ ਤਾਂ ਇਹ ਚੋਂ ਜਿਹੜਾ ਸ਼ਹਿਦ ਬਾਹਰ ਨਿਕਲ ਆਉਂਦਾ। ਤਾਂ ਫਿਰ ਉਹੀ ਸ਼ਹਿਦ ਨੂੰ ਤੁਸੀਂ ਵੇਚ ਸਕਦੇ ਹੋ, ਹੋਲਸੇਲ ਚ ਵੀ ਵੇਚ ਸਕਦੇ ਹੋ। ਹੋਲਸੇਲ ਚ ਜਿਹੜਾ ਭਾਅ ਤੁਹਾਨੂੰ ਜਿੰਨਾ ਮਿਲਦਾ ਉਹਦੇ ਨਾਲੋਂ ਦੁੱਗਣਾ ਰੇਟ ਤੁਹਾਨੂੰ ਜਿਹੜੀ ਰਿਟੇਲ ਚ ਮਿਲਦਾ। ਇਹ ਜ਼ਰੂਰ ਧਿਆਨ ਰੱਖੋ ਜਿੰਨਾ ਹੋ ਸਕਦਾ ਸ਼ਹਿਦ ਨੂੰ ਜਿਹੜਾ ਬੋਤਲਾਂ ਚ ਭਰ ਕੇ ਵੇਚੋ। ਹਾਂ ਤੁਸੀਂ ਉਹ ਲੇਬਲ ਲਾ ਕੇ ਵੇਚਣਾ ਜਦੋਂ, ਤਾਂ ਇਹ ਸ਼ਹਿਦ ਦੇ ਲਈ ਜ਼ਰੂਰੀ ਹੈ ਕਿ FSSAI ਨੰਬਰ ਜ਼ਰੂਰ ਲੈ ਲਓ, ਲਾਇਸੈਂਸ ਨੰਬਰ। ਉਹ ਆਪਣੇ ਹਰੇਕ ਜ਼ਿਲ੍ਹੇ ਚ ਜਿੱਥੇ ਵੀ ਆਪਣਾ ਸਰਕਾਰੀ ਹਸਪਤਾਲ ਹੈਗਾ ਸਿਵਲ ਸਰਜਨ ਦੇ ਦਫ਼ਤਰ ਦੇ ਵਿੱਚੋਂ, ਉੱਥੇ ਫਾਰਮ ਭਰ ਕੇ ਤੁਸੀਂ ਉਹ ਲੈ ਸਕਦੇ ਹੋ। ਤਾਂ ਇਹ ਜਿਹੜਾ ਇਸ ਤਰ੍ਹਾਂ ਬੋਤਲਾਂ ਚ ਭਰ ਕੇ ਵੇਚੋਗੇ ਤਾਂ ਉਹੀ ਸ਼ਹਿਦ ਜਿਹੜਾ ਤੁਸੀਂ 120 ਤੋਂ 140 ਰੁਪਏ ਦੇ ਕਿਲੋ ਤੱਕ ਵੇਚਣਾ ਥੋਕ ਚ, ਤਾਂ ਉਹਨੂੰ ਤੁਸੀਂ 300 ਰੁਪਏ ਕਿਲੋ ਵੇਚ ਸਕਦੇ ਹੋ। ਤਾਂ ਇੱਦਾਂ ਸ਼ਹਿਦ ਨੂੰ ਵਧੀਆ ਇੱਕ ਲੇਬਲ ਬਣਾ ਕੇ ਰੰਗਦਾਰ ਲਾ ਕੇ ਤੁਸੀਂ ਉਹਦੀ ਹੋਰ ਵੀ ਦਿੱਖ ਸੁਧਾਰ ਸਕਦੇ ਹੋ। ਇੱਕ ਸਾਡੇ ਕੁਛ ਜਿਹੜੇ ਐਂਟਰਪ੍ਰਨਿਓਰ ਆ ਉਹਨਾਂ ਦਾ ਇਸ ਤਰ੍ਹਾਂ ਅਲੱਗ ਅਲੱਗ ਤਰ੍ਹਾਂ ਦੀਆਂ ਪੈਕਿੰਗ ਕੀਤੀਆਂ ਹੋਈਆਂ। ਤੇ ਇੱਕ ਸ਼ਹਿਦ ਨੂੰ ਜੰਮਣ ਬਾਰੇ ਜ਼ਰੂਰ ਅਕਸਰ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੂੰਗਾ ਕਿ ਜੰਮ ਜਾਂਦਾ ਸ਼ਹਿਦ ਤਾਂ ਸਾਨੂੰ ਆਮ ਸਾਡੇ ਖਪਤਕਾਰ ਦੇ ਦਿਮਾਗ 'ਚ ਇਹ ਆਉਂਦਾ ਵੀ ਸ਼ਹਿਦ ਜੰਮ ਗਿਆ ਨਕਲੀ ਹੋਣਾ। 100% ਜਿਹੜਾ ਸ਼ੁੱਧ ਸ਼ਹਿਦ ਆ ਉਹ ਵੀ ਜੰਮ ਜਾਂਦਾ। ਉਹਦਾ ਕਾਰਨ ਹੈ ਕਿ ਉਹਦੇ ਵਿੱਚ ਜੇ ਗਲੂਕੋਜ਼ ਦੀ ਮਾਤਰਾ ਜ਼ਿਆਦਾ ਹੁੰਦੀ ਹੈ ਤਾਂ ਉਹ ਜੰਮ ਜਾਂਦਾ। ਗਲੂਕੋਜ਼ ਜਿਵੇਂ ਡੱਬੀਆਂ 'ਚ ਮਿਲਦੀ ਹੈ ਪਾਊਡਰ ਵਰਗੀ, ਆਪਾਂ ਗਰਮੀਆਂ 'ਚ ਲਿਆ ਕੇ ਕਈ ਵਾਰੀ ਉਹਨੂੰ ਘੋਲ ਕੇ ਬੱਚੇ ਵੀ ਪੀਂਦੇ ਆ ਤੇ ਊਰਜਾ ਆਪਾਂ ਨੂੰ ਮਿਲਦੀ ਹੈ। ਇਹ ਉਹੀ ਖੰਡ ਆ, ਘਬਰਾਉਣ ਦੀ ਲੋੜ ਨਹੀਂ। ਜੇ ਉਹ ਜੰਮ ਵੀ ਗਿਆ ਤਾਂ ਉਹਦਾ ਕਾਰਨ ਇਹ ਹੈ ਵੀ ਉਹ ਗਲੂਕੋਜ਼ ਜ਼ਿਆਦਾ ਸੀਗੀ ਪਾਣੀ ਦੇ ਵਿੱਚ, ਦੁੱਗਣੀ ਤੋਂ ਜ਼ਿਆਦਾ ਸੀ। ਜਾਂ ਜਦੋਂ ਠੰਡ ਵਧ ਜਾਂਦੀ ਹੈ, 14 ਡਿਗਰੀ ਤੋਂ ਤਾਪਮਾਨ ਘੱਟ ਗਿਆ ਜਦੋਂ, ਤਾਂ ਫਿਰ ਉਹਦੇ ਵਿੱਚ ਜੰਮਣਾ ਸ਼ੁਰੂ ਹੋ ਜਾਂਦਾ ਸ਼ਾਇਦ। ਪਰ ਘਬਰਾਉਣਾ ਨਹੀਂ, ਜੇ ਸ਼ਾਇਦ ਜੰਮ ਵੀ ਜਾਂਦਾ ਤੁਸੀਂ ਜਦੋਂ ਵੇਚਿਆ ਵੀ ਆ, ਜੇ ਕੋਈ ਲੰਬਾ ਲੈ ਕੇ ਵੀ ਆ ਗਿਆ ਭਾਈ ਤੇਰਾ ਸ਼ਾਇਦ ਤਾਂ ਜੰਮ ਗਿਆ ਨਕਲੀ ਸੀਗਾ, ਪਹਿਲਾਂ ਤੁਹਾਨੂੰ ਸਮਝਾਓ ਵੀ ਏਦਾਂ ਕਰ ਲਾ। ਕਹਿਣਾ ਕੀ ਆ ਉਹਨੂੰ ਵੀ ਢੱਕਣ ਢਿੱਲਾ ਕਰ ਲਓ ਭਾਈ ਇਹਨੂੰ ਸ਼ਾਇਦ ਨੂੰ, ਤੇ ਸ਼ੀਸ਼ੀ ਜਿਹੜੀ ਆ ਇਹਨੂੰ ਗਰਮ ਪਾਣੀ ਦੇ ਵਿੱਚ ਰੱਖ ਦਿਓ, ਉਹ ਸ਼ਾਇਦ ਜਿਹੜਾ ਫਿਰ ਤਰਲ ਰੂਪ ਚ ਆ ਜਾਊਗਾ। ਪਰੰਤੂ ਸਭ ਤੋਂ ਵਧੀਆ ਤਾਂ ਇਹ ਆ ਕਿ ਜੰਮਿਆ ਹੋਇਆ ਉਵੇਂ ਹੀ ਖਾਓ। ਜਿੰਨਾ ਆਪਾਂ ਵਾਰ ਵਾਰ ਉਹਨੂੰ ਗਰਮ ਕਰਾਂਗੇ ਸ਼ਹਿਦ ਨੂੰ, ਉਹਦੇ ਕਈ ਖੁਰਾਕੀ ਤੱਤ ਨਸ਼ਟ ਹੋ ਸਕਦੇ ਆ। ਤਾਂ ਉਹ ਬਾਹਰਲੇ ਦੇਸ਼ਾਂ 'ਚ ਜਿੰਨਾ ਵੀ ਆ ਜਾਂਦਾ ਜੰਮਿਆ ਸਰੋਂ ਦਾ ਸ਼ਹਿਦ ਜਾਂਦਾ, ਉਹ ਐਂ ਖਾਂਦੇ ਆ। ਤਾਂ ਇਹ ਬਹੁਤ ਵਧੀਆ ਇੱਕ ਸਰੋਤ ਆ। ਇੱਦਾਂ ਹੀ ਮੋਮ ਆ ਜਿਹੜੀ, ਜਿਹੜੇ ਛੱਤੇ ਟੁੱਟ ਜਾਂਦੇ ਆ ਕਈ ਵਾਰ, ਜਾਂ ਬਹੁਤ ਪੁਰਾਣੇ ਹੋ ਗਏ, ਜਾਂ ਜੰਗਲੀ ਮੱਖੀ ਦਾ ਛੱਤਾ ਕੋਈ ਤੁਹਾਡੇ ਨੇੜੇ ਤੇੜੇ ਲੱਗਿਆ ਸੀ, ਮੱਖੀ ਉੱਡ ਗਈ ਆ, ਉਹ ਛੱਤਾ ਤੋੜੋ, ਗਰਮ ਪਾਣੀ 'ਚ ਪਾਓ, ਫਿਰ ਉਹਨੂੰ ਕਿਸੇ ਕੱਪੜੇ ਜਾਂ ਬੋਰੀ ਨਾਲ ਇੱਦਾਂ ਬੁਣ ਲਓ ਨਿਚੋੜ ਕੇ ਬਾਲਟੀ 'ਚ। ਜਦੋਂ ਅਗਲੇ ਦਿਨ ਤੱਕ ਤੁਸੀਂ ਦੇਖੋਗੇ ਮੋਮ ਹੌਲੀ ਹੋਣ ਕਰਕੇ ਸਾਰੀ ਉੱਪਰ ਆ ਜਾਂਦੀ, ਤਾਂ ਇੱਦਾਂ ਇੱਕ ਟਿੱਕੀ ਜੀ ਬਣ ਜਾਂਦੀ ਹੈ। ਤਾਂ ਇੱਦਾਂ ਹੀ ਤੁਸੀਂ ਰਾਣੀਆਂ ਬਣਾ ਸਕਦੇ ਹੋ। ਸਾਡੇ ਤੋਂ ਯੂਨੀਵਰਸਿਟੀ ਤੋਂ ਐਡਵਾਂਸ ਟ੍ਰੇਨਿੰਗ ਲੈ ਕੇ ਪੋਲਨ ਇਕੱਠਾ ਕਰ ਸਕਦੇ ਹੋ, ਰੋਇਲ ਜੈਲੀ ਇਕੱਠੀ ਕਰ ਸਕਦੇ ਹੋ, ਪ੍ਰੋਪੋਲਿਸ ਹੈ, ਮੱਖੀ ਜ਼ਹਿਰ ਹੈ। ਬਾਹਰਲੇ ਦੇਸ਼ਾਂ 'ਚ ਤਾਂ ਜਿਹੜੀਆਂ ਉਹ ਇਹ ਬਰੂਡ ਆ ਜਿਹੜੀਆਂ ਉਹਦੀਆਂ ਸੁੰਡੀਆਂ ਬਰੂਡ, ਇਹ ਵੀ ਵਿਕਦਾ। ਉਹ ਇੱਦਾਂ ਜਿਵੇਂ ਆਪਾਂ ਮੂੰਗਫਲੀ ਨੂੰ ਭੁੰਨ ਕੇ ਜਾਂ ਤਲ ਕੇ ਖਾ ਜਾਂਦੇ ਹਾਂ, ਉਹ ਇੱਦਾਂ ਹੀ ਖਾ ਜਾਂਦੇ ਆ। ਆਪਣੇ ਤਾਂ ਖੈਰ ਐਡੇ ਨਹੀਂ ਚੱਲਦਾ ਹੈ। ਤਾਂ ਇਹ ਵੀ ਇੱਕ ਸਰੋਤ ਹੈ। ਤਾਂ ਸ਼ਹਿਦ ਮੱਖੀਆਂ ਸਾਨੂੰ ਸ਼ਹਿਦ ਹੀ ਨਹੀਂ ਦਿੰਦੀਆਂ, ਸਾਡੀਆਂ ਫਸਲਾਂ ਦਾ ਝਾੜ ਵੀ ਵਧਾਉਂਦੀਆਂ ਵਾ, ਤੇ ਆਪਾਂ ਇਹਦੇ ਤੋਂ ਪੈਸੇ ਕਮਾ ਕੇ ਤੇ ਇਹਨੂੰ ਸ਼ਹਿਦ ਖਾ ਕੇ ਤੇ
ਆਪਦੀ ਸਿਹਤ ਵੀ ਸੁਧਾਰ ਸਕਦੇ ਹਾਂ, ਪਰਿਵਾਰ ਦੀ ਸਿਹਤ ਵੀ ਸੁਧਾਰ ਸਕਦੇ ਹਾਂ ਤੇ ਪੈਸੇ ਵੀ ਕਮਾ ਸਕਦੇ ਹਾਂ। ਤਾਂ ਇਸ ਤੋਂ ਬਿਨਾਂ ਮੈਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਨਾ ਚਾਹੂੰਗਾ ਕਿ ਸ਼ਹਿਦ ਮੱਖੀ ਪਾਲਣ ਦੇ ਲਈ ਸਰਕਾਰ ਵੱਲੋਂ ਬਹੁਤ ਸਾਰੀਆਂ ਸਹੂਲਤਾਂ ਵੀ ਦਿੱਤੀਆਂ ਜਾ ਰਹੀਆਂ, ਜਿਵੇਂ ਕਿ ਆਪਾਂ ਜੇ ਦੇਖੀਏ ਤਾਂ ਉਹ ਜਿਹੜੀਆਂ ਸਹੂਲਤਾਂ ਦੇ ਵਿੱਚ, ਇੱਕ ਮਿੰਟ ਜੀ, ਸੋਰੀ, ਤਾਂ ਇਹ ਸਹੂਲਤਾਂ ਦੇ ਵਿੱਚ ਆਪਾਂ ਜਦੋਂ ਦੇਖਦੇ ਹਾਂ ਤਾਂ ਇੱਕ ਹੈਗਾ ਨੈਸ਼ਨਲ ਹਨੀ ਮਿਸ਼ਨ ਦੇ ਅੰਦਰ, ਤਾਂ ਉਹਦੇ ਵਿੱਚ ਕੀ ਆ ਕਿ 10 ਕਲੋਨੀਆਂ ਤੁਸੀਂ ਲੈ ਸਕਦੇ ਹੋ ਜੇ ਤੁਹਾਡੇ ਕੋਲੇ ਯੂਨੀਵਰਸਿਟੀ ਤੋਂ ਟ੍ਰੇਨਿੰਗ ਲੈਣ ਦਾ ਸਰਟੀਫਿਕੇਟ ਮੌਜੂਦ ਆ। ਤਾਂ ਉਹ ਜੇ 5 ਦਿਨਾਂ ਦੀ ਟ੍ਰੇਨਿੰਗ ਲਈ ਆ ਤਾਂ ਤੁਸੀਂ ਜੇ ਜਨਰਲ ਕੈਟੇਗਰੀ ਨੂੰ ਸੰਬੰਧ ਰੱਖਦੇ ਹੋ ਤਾਂ ਤੁਸੀਂ ਸਿਰਫ 2 ਬਕਸੇ ਤੇ 2 ਕਲੋਨੀਆਂ ਦਾ ਪੈਸਾ ਦੇਣਾ, 8 ਨਾਲ ਤੁਹਾਨੂੰ ਫ੍ਰੀ ਮਿਲਣੀ ਹੈ, ਮਤਲਬ 2 ਨਾਲ 8 ਫ੍ਰੀ। ਤੇ ਜੇ ਅਨੁਸੂਚਿਤ ਜਾਤੀ ਨਾਲ ਸੰਬੰਧਤ ਤਾਂ ਫਿਰ ਤੁਸੀਂ 1 ਦੇ ਪੈਸੇ ਦੇਣੇ ਆ ਤੇ 9 ਫ੍ਰੀ। ਤੇ ਇਹੋ ਜਿਹੀ ਤਾਂ ਸਕੀਮ ਕਿਤੇ ਨਹੀਂ ਲੱਭਦੀ ਬਾਹਰ, ਜੇ ਕਿਤੇ ਦੇਖੀਏ ਵੀ ਬਾਜ਼ਾਰਾਂ 'ਚ ਵੀ 1 ਨਾਲ 9 ਫ੍ਰੀ ਤੇ ਜਾਂ 2 ਨਾਲ 8 ਫ੍ਰੀ। ਤਾਂ ਬੜਾ ਵਧੀਆ ਢੰਗ ਆ ਕਿ ਤੁਸੀਂ ਆਪਣਾ ਛੋਟਾ ਜਿਹਾ ਇੱਕ ਇਹ 10 ਮੱਖੀਆਂ ਦੀਆਂ 10 ਕਲੋਨੀਆਂ ਦਾ ਇੱਕ ਸ਼ੁਰੂ ਕਰ ਸਕਦੇ ਹੋ ਕੰਮ। ਫਿਰ ਇਹਦੇ ਤੋਂ ਸਿੱਖਿਆ ਲੈਂਦੇ ਹੋਏ, ਮੁਹਾਰਤ ਹਾਸਲ ਕਰਦੇ ਹੋਏ ਅਗਲੇ ਸੀਜ਼ਨ 'ਚ ਤੁਸੀਂ ਹੋਰ ਵੀ ਵਧਾ ਸਕਦੇ ਹੋ। ਹੋਰ ਵੱਡੇ ਪੱਧਰ ਤੇ ਕਰਨਾ ਤਾਂ ਬਾਗਬਾਨੀ ਮਹਿਕਮੇ ਰਾਹੀਂ ਜਿਹੜਾ ਸਹੂਲਤ ਦਿੱਤੀ ਜਾਂਦੀ ਹੈ, ਤਾਂ ਹਰੇਕ ਕਲੋਨੀ ਦੀ ਖਰੀਦ ਉੱਤੇ 800 ਰੁਪਈਆ ਸਬਸਿਡੀ ਮਿਲਦੀ ਹੈ, ਤੇ 800 ਰੁਪਈਆ ਹੀ ਸਬਸਿਡੀ ਮਿਲਦੀ ਹੈ ਜਿਹੜਾ ਇੱਕ ਬਕਸਾ ਤੁਸੀਂ ਖਰੀਦਣਾ ਮੱਖੀਆਂ ਦਾ ਜਾਂ ਹਾਈਵ ਜਿਹੜਾ, ਤਾਂ ਕਹਿ ਲਓ ਲਗਭਗ 40% ਪੈਸੇ ਤੁਹਾਨੂੰ ਉਹ ਸਬਸਿਡੀ ਦੇ ਰੂਪ 'ਚ ਮਿਲ ਸਕਦੇ ਆ। ਔਰ ਇਹ ਜਿਹੜੀ ਟ੍ਰੇਨਿੰਗ ਜਿਹੜੀ ਹੈਗੀ ਆ ਸਾਰੀਆਂ, ਜਦੋਂ ਤੁਸੀਂ ਇਹ ਕਿਤੇ ਚਾਹੋਗੇ ਤਾਂ ਕਿ ਸ਼ਹਿਦ ਕੱਢਣ ਵਾਲੀ ਮਸ਼ੀਨ ਲੈਣੀ ਹੈ, ਚਾਹੇ ਤੁਸੀਂ ਬੋਤਲਾਂ ਭਰਨ ਵਾਲੀ ਮਸ਼ੀਨ ਲੈਣੀ ਹੈ, ਤਾਂ ਉਹ ਸਾਰੀਆਂ ਦੇ ਲਈ ਸਹੂਲਤਾਂ ਜਿਹੜੀਆਂ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ। ਤਾਂ ਇਹ ਸੀ ਜੋ ਮੱਖੀ ਪਾਲਣ ਬਾਰੇ ਮੈਂ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨੀ ਚਾਹੁੰਦਾ ਸੀ। ਜੇ ਤੁਹਾਡਾ ਕੋਈ ਵੀ ਸਵਾਲ ਹੈ ਤਾਂ ਤੁਸੀਂ ਪੁੱਛ ਸਕਦੇ ਹੋ। ਸਰ ਸਾਡੇ ਨਾ ਜ਼ਿਆਦਾਤਰ ਤਾਂ ਝੋਨਾ ਕਣਕ ਹੀ ਲੱਗਦਾ ਹੈ ਜੀ, ਬਟ ਇਹ ਕਿ 100 ਮੀਟਰ ਦੂਰ ਸਾਡੇ ਨਹਿਰ ਹੈ, ਨਹਿਰ ਦੇ ਨਾਲ ਕਾਫੀ ਜਿੱਦਾਂ ਤੁਸੀਂ ਕਿਹਾ ਕਿ ਸਫੈਦਾ ਵਗੈਰਾ ਦਰਖਤ ਕਾਫੀ ਨੇ ਜੀ ਉੱਥੇ, ਕੀ ਅਸੀਂ ਲਗਾ ਸਕਦੇ ਹਾਂ ਕਿ ਉਹਨਾਂ ਤੇ, ਜਾਂ ਇਹ ਤਾਂ ਨਹੀਂ ਹੋਏਗਾ ਕਿ ਉਹ ਜਾ ਕੇ ਉੱਥੇ ਹੀ ਆਪਣਾ ਝੁੰਡ ਬਣਾ ਲੈਣ? ਨਹੀਂ ਨਹੀਂ ਜੀ, ਇਹ ਜਿਹੜੀ ਤੁਸੀਂ ਜੇ 100 ਮੀਟਰ ਚਾਹੇ 200 ਮੀਟਰ ਚਾਹੇ 1 ਕਿਲੋਮੀਟਰ ਦੂਰ ਵੀ ਰੱਖ ਦਿੰਦੇ ਹੋ ਮੱਖੀ, ਜਿਵੇਂ ਆਪਾਂ ਸ਼ਾਮ ਨੂੰ ਆਪਦੇ ਘਰੇ ਮੁੜੇ ਹੁੰਦੇ ਹਾਂ ਕੰਮ ਕਾਰ ਕਰਕੇ, ਮੱਖੀ ਨੇ ਵੀ ਜਾਣਾ ਸ਼ਹਿਦ ਇਕੱਠਾ ਕਰਨਾ ਵਾਪਸ ਆਪਦੇ ਘਰ ਆ ਜਾਣਾ, ਤਾਂ ਉਹ ਘਬਰਾਉਣ ਦੀ ਲੋੜ ਨਹੀਂ ਵੀ ਸ਼ਹਿਦ ਉੱਥੇ ਆਪਦਾ ਡੇਰਾ ਲਾ ਲੂਗੀ, ਤਾਂ ਉਹ ਵਾਪਸ ਆ ਜਾਓ। ਸਿਰਫ ਆਪਾਂ ਕੀ ਕਰ ਸਕਦੇ ਹਾਂ ਕਿ ਜੇ ਉੱਥੇ ਜਿਹੜਾ ਨੇੜੇ ਖੇਤ ਆ ਉਹਦੇ ਵਿੱਚ ਰੱਖ ਦਈਏ, ਜ਼ਰੂਰੀ ਨਹੀਂ ਕਿ ਆਪਣਾ ਖੇਤ ਹੋਵੇ। ਇਸ ਕਿੱਤੇ ਦੀ ਇੱਕ ਇਹ ਵੀ ਖਾਸੀਅਤ ਹੈ ਕਿ ਤੁਹਾਨੂੰ ਕੋਈ ਜ਼ਮੀਨ ਦੀ ਲੋੜ ਨਹੀਂ, ਤੁਸੀਂ ਕਿਸੇ ਹੋਰ ਦੇ ਜਿਵੇਂ ਮੋਟਰ ਤੇ ਥਾਂ ਹੈਗਾ ਕਿਸੇ ਦੇ, ਪਹੀ ਹੈਗੀ ਆ ਜਾਂ ਕੋਈ ਸੂਆ ਜਾਂ ਨਹਿਰ ਹੈਗੀ ਆ ਉਹਦੇ ਕੰਢੇ, ਉੱਥੇ ਵੀ ਰੱਖ ਸਕਦੇ ਹਾਂ। ਹਾਂ, ਕਿਸੇ ਦੇ ਖੇਤ 'ਚ ਰੱਖਣੀ ਹੈ ਤਾਂ ਉਹਦੇ ਨਾਲ ਪਹਿਲਾਂ ਗੱਲਬਾਤ ਕਰਕੇ ਉਹਦੀ ਸਹਿਮਤੀ ਲੈ ਕੇ ਜ਼ਰੂਰ ਰੱਖੋ, ਇਹ ਨਾ ਹੋਵੇ ਵੀ ਆਪਾਂ ਰੱਖ ਲਈਏ ਮੁੜ ਕੇ ਅਗਲਾ ਰੌਲਾ ਪਾਈ ਜਾਵੇ। ਤਾਂ ਇਸ ਤਰ੍ਹਾਂ ਤੁਸੀਂ ਉਹ ਸਹਿਮਤੀ ਕਰਕੇ ਰੱਖ ਸਕਦੇ ਹੋ, ਔਰ ਬਹੁਤ ਹੀ ਆਮ ਕਿਸੇ ਨੂੰ ਪਰੇਸ਼ਾਨੀ ਨਹੀਂ। ਜਿੰਨਾ ਤੁਸੀਂ ਨੇੜੇ ਰੱਖ ਦੋਗੇ ਉਹਦਾ ਫਾਇਦਾ ਇਹ ਰਹੂਗਾ ਕਿ ਮੱਖੀ 1 ਦਿਨ 'ਚ ਵੱਧ ਗੇੜੇ ਲਾ ਲੂਗੀ ਤੇ ਵੱਧ ਸ਼ਹਿਦ ਇਕੱਠਾ ਕਰ ਲੂ। ਤਾਂ ਬਿਲਕੁਲ ਤੁਸੀਂ 100 ਮੀਟਰ ਦੂਰ ਹੈਗਾ ਤਾਂ ਸਫੈਦਾ ਉੱਥੇ ਵੀ ਰੱਖ ਸਕਦੇ ਹੋ। ਇਹਨਾਂ ਮੱਖੀਆਂ ਨੂੰ ਮਾਰਨ ਵਾਲੀਆਂ ਦੂਜੀਆਂ ਮੱਖੀਆਂ, ਜਿਹੜੇ ਹੋਰ ਪੰਛੀ ਨੇ ਜੋ ਮਾਰਦੇ ਨੇ, ਉਹਦੇ ਬਾਰੇ ਵੀ ਕੋਈ ਚਾਨਣ ਪਾਓ। ਦੇਖੋ ਜੀ, ਜਿਹੜਾ ਕੁਦਰਤ ਦੇ ਵਿੱਚ ਸਿਸਟਮ ਬਣਿਆ, ਇੱਕ ਚੀਜ਼ ਨੂੰ ਦੂਜੀ ਖਾਂਦੀ, ਦੂਜੀ ਨੂੰ ਤੀਜੀ, ਤੇ ਇੱਕ ਚੱਕਰ ਬਣਿਆ। ਤਾਂ ਇਵੇਂ ਕੁਝ ਜੀਵ ਹੈਗੇ ਆ ਜਿਹੜੇ ਮੱਖੀਆਂ ਨੂੰ ਵੀ ਖਾਂਦੇ, ਪਰ ਇੱਕ ਕਲੋਨੀ ਜੇ ਆਪਾਂ ਦੇਖਦੇ ਹਾਂ ਤਾਂ ਉਹਦੇ ਵਿੱਚ ਜੇ ਪੂਰੀ ਵਧੀਆ ਚੰਗੀ ਚੱਲਦੀ ਪਈ ਕਲੋਨੀ ਹੈ ਤਾਂ ਲਗਭਗ ਉਹਦੇ ਵਿੱਚ 15 ਤੋਂ 20 ਹਜ਼ਾਰ ਦੇ ਨੇੜੇ ਮੱਖੀ ਹੁੰਦੀ ਹੈ। ਤੇ ਉਹਨੂੰ ਖਾਣਾ ਵੀ ਨੇ, ਜਾਂ ਤਾਂ ਕੁਝ ਭਰਿੰਡਾਂ ਹੈਗੀਆਂ ਜਿਹੜੀਆਂ ਉਹ ਖਾਂਦੀਆਂ ਮੱਖੀਆਂ ਨੂੰ, ਤੇ ਜਾਂ ਕਾਲੀ ਤੇ ਹਰੀ ਚਿੜੀ, ਦੋ ਚਿੜੀਆਂ ਹੈਗੀਆਂ ਜਿਹੜੀਆਂ ਮੱਖੀਆਂ ਨੂੰ ਖਾਂਦੀਆਂ। ਤਾਂ ਉਹ ਕੁਝ ਇਲਾਕਿਆਂ ਦੇ ਵਿੱਚ ਉਹ ਸਮੱਸਿਆ ਹੁੰਦੀ ਹੈ, ਉਹਨਾਂ ਦੇ ਕੁਝ ਹੱਲ ਆਪਣੇ ਕੋਲ ਹੈਗੇ ਆ
किस तरह आपां उहनां दी रोकथाम कर सकदे हां। तां समस्या आउंदी जरूर आ पर एडी वड्डी नहीं भी आपां उत्थे काम भी ना कर सकीए, फिर भी आपां उहदे तों फायदा लै सकदे। मेरे घर सर ਉਹ ਨਾ ਇੱਕ ਛੱਤੇ 'ਚ ਲੱਗੇ ਸੀ, ਤਮੂੜੀ ਕਹਿੰਦੇ ਆ ਅਸੀਂ ਇਹਨੂੰ, ਪੀਲੇ ਕਲਰ ਦੀ ਹੁੰਦੀ ਆ, ਉਹਦੇ ਬੜੇ ਵੱਡੇ ਵੱਡੇ ਛੱਤੇ ਹੋ ਗਏ ਸੀ, ਪਸ਼ੂਆਂ ਦੇ ਕਮਰੇ ਵਿੱਚ ਲੱਗੇ ਸੀ। ਤੇ ਉੱਥੇ ਮੈਂ ਥੋੜੇ ਦਿਨ ਬਾਅਦ ਦੇਖਿਆ ਇੱਕ ਵੱਡੀ ਦੋ ਕੁ ਕੋਈ 1.5 ਇੰਚ ਦੀ ਮੱਖੀ ਆਈ ਸੀ ਵੱਡੀ, ਉਹਨੇ ਲਗਭਗ 80% ਤਮੂੜੀਆਂ ਖਤਮ ਕਰ ਦਿੱਤੀਆਂ। ਤੇ ਬਾਅਦ ਵਿੱਚ ਉਹ ਦੋ ਹੀ ਪਤਾ ਨੀ ਉਹ ਜੋੜਾ ਸੀ ਜਾਂ ਕੀ ਸੀ, ਦੋ ਹੀ ਮੱਖੀਆਂ ਲੱਗਦੀਆਂ ਸੀ ਮੈਨੂੰ ਪੂਰੇ ਛੱਤੇ ਉੱਤੇ, ਬਾਕੀ ਉਹਨਾਂ ਨੇ ਪੂਰੀਆਂ ਲਗਭਗ ਤਮੂੜੀਆਂ ਸਾਫ਼ ਹੀ ਕਰ ਦਿੱਤੀਆਂ। ਇਹ ਸਰਦੀਆਂ ਤੋਂ ਪਹਿਲਾਂ ਦੀ ਗੱਲ ਆ ਜੀ, ਜਦੋਂ ਸ਼ੁਰੂ ਜੀ ਹੋਈ। ਹਾਂਜੀ ਹਾਂਜੀ, ਉਹ ਅਸਲ 'ਚ ਥੋੜਾ ਜਿਹਾ ਉਹ ਹੈ ਕੀ ਹੈ ਇਹ ਸਿਸਟਮ ਕਿ ਜਿਹੜੀਆਂ ਤਮੂੜੀਆਂ ਉਹ ਹੈਗੀਆਂ ਇਹਨਾਂ ਦਾ ਜੀਵਨ ਚੱਕਰ ਹੀ ਏਦਾਂ, ਇਹ ਹੁਣ ਅਪ੍ਰੈਲ ਆ ਹੁਣ ਜਦੋਂ ਠੰਡ ਖਤਮ ਹੁੰਦੇ ਸਾਰ ਹੀ ਵਧਣੀਆਂ ਸ਼ੁਰੂ ਹੋ ਜਾਂਦੀਆਂ, ਤੇ ਜਦੋਂ ਠੰਡ ਸ਼ੁਰੂ ਹੁੰਦੀ ਆ ਇਹ ਬਾਕੀ ਕਾਮਾਂ ਸਾਰੀਆਂ ਮਰ ਜਾਂਦੀਆਂ, ਰਾਣੀਆਂ ਜਿਹੜੀਆਂ ਵਾ ਉਹੀ ਇਕੱਲੀਆਂ ਜਿਉਂਦੀਆਂ ਰਹਿੰਦੀਆਂ, ਅਗਲੇ ਸੀਜ਼ਨ 'ਚ ਫਿਰ ਉਹ ਦੁਬਾਰ ਤੋਂ ਬੱਚੇ ਦੇਣੇ ਸ਼ੁਰੂ ਕਰ ਦਿੰਦੀਆਂ। ਤਾਂ ਇਸ ਕਰਕੇ ਲੱਗਦਾ ਵੀ ਉਹ ਵੱਡੀਆਂ ਵੱਡੀਆਂ ਹੀ ਰਹਿ ਗਈਆਂ, ਬਾਕੀ ਮਰ ਗਈਆਂ। ਨਹੀਂ ਉਹਦੇ ਟੁਕੜੇ ਮੈਂ ਦੇਖੇ ਸੀ ਬਾਕੀਆਂ ਮੱਖੀਆਂ ਨੂੰ ਖਾਣ ਵਾਲੀਆਂ, ਜਿਹੜੀਆਂ ਦੋ ਵੱਡੀਆਂ ਮੱਖੀਆਂ ਸੀ ਉਹ ਤਮੂੜੀਆਂ ਨਹੀਂ ਸੀ, ਦੂਜੀਆਂ ਮੱਖੀਆਂ ਸੀ ਕੋਈ ਵੱਡੀਆਂ, ਤੇ ਉਹਨੇ ਬਾਕੀਆਂ ਤਮੂੜੀਆਂ ਨੂੰ ਨਿੱਕੀਆਂ ਨੂੰ ਟੋਟੇ ਕਰ ਕਰ ਫੰਗ ਵੀ ਥੱਲੇ ਖਿਲਾਰੇ ਸੀ, ਉਹਦੇ ਬੋਡੀ ਦੇ ਪਾਰਟਸ ਵੀ ਥੱਲੇ ਸੀ। ਹਾਂਜੀ ਫਿਰ ਮੈਂ ਸੋਚਿਆ ਕਿ ਕਿਤੇ ਜੇ ਇਦਾਂ ਦੀ ਕਲੋਨੀ ਬਣਾਈ ਹੋਏ ਇਹੋ ਜਿਹੀਆਂ ਮੱਖੀਆਂ ਦਾ ਕੋਈ ਪ੍ਰਭਾਵ ਹੋਏ। ਨਹੀਂ ਜੀ ਉਹ ਹੈਗਾ ਜ਼ਰੂਰ ਹੈ ਜੀ, ਜਿਹੜੀਆਂ ਤਮੂੜੀਆਂ ਹੈਗੀਆਂ ਨਾ ਇਹ ਮੱਖੀਆਂ ਨਾਲ ਲੜਦੀਆਂ, ਉਹਨਾਂ ਨੂੰ ਮਾਰਦੀਆਂ, ਖਾ ਵੀ ਜਾਂਦੀਆਂ, ਪਰ ਆਪਣੀਆਂ ਮੱਖੀਆਂ ਗਿਣਤੀ 'ਚ ਉਹਨਾਂ ਤੋਂ ਬਹੁਤ ਜ਼ਿਆਦਾ ਹੁੰਦੀਆਂ। ਤਾਂ ਇਸ ਕਰਕੇ ਜੇ ਆਪਾਂ ਤਗੜੀਆਂ ਕਲੋਨੀਆਂ ਰੱਖੀਆਂ ਹੋਣ ਤਾਂ ਉਹਨਾਂ ਨੂੰ ਨੁਕਸਾਨ ਨਹੀਂ ਹੁੰਦਾ। ਔਰ ਫਿਰ ਇਹਨਾਂ ਦਾ ਜਿਹੜਾ ਨੁਕਸਾਨ ਹੈ ਇਹ ਖਾਸ ਤੌਰ ਤੇ ਜਿਹੜਾ ਬਰਸਾਤ ਤੇ ਬਰਸਾਤ ਤੋਂ ਬਾਅਦ ਜ਼ਿਆਦਾ ਦੇਖਿਆ ਜਾਂਦਾ। ਤਾਂ ਉਹ 2-4 ਮਹੀਨੇ ਕੁੱਝ ਹਦਾਇਤਾਂ ਹੈ ਆਪਣੇ ਕੋਲੇ ਜਿਹਨਾਂ ਨੂੰ ਆਪਾਂ ਜੇ ਲਾਗੂ ਕਰਦੇ ਹਾਂ ਤਾਂ ਇਹਦਾ ਆਪਾਂ ਹੱਲ ਕਰ ਸਕਦੇ ਹਾਂ। ਤਾਂ ਉਹ ਕੁਛ ਇਹਨਾਂ ਨੂੰ ਪਰਿੰਡਾਂ ਨੂੰ ਫੜਨ ਵਾਸਤੇ ਪਿੰਜਰੇ ਵੀ ਬਣੇ ਹੋਏ ਆ, ਆਪਾਂ ਉਹ ਫਾਰਮ ਤੇ ਰੱਖ ਦਈਏ ਆਪਦੇ ਜਿੱਥੇ ਮੱਖੀਆਂ ਰੱਖੀਆਂ, ਤਾਂ ਇਹ ਉਹਦੇ ਵਿੱਚ ਫਸ ਜਾਂਦੇ, ਤਾਂ ਫਿਰ ਆਪਾਂ ਇਹਨਾਂ ਨੂੰ ਨਸ਼ਟ ਕਰ ਸਕਦੇ ਹਾਂ। ਹਾਲਾਂਕਿ ਜਿਹਦੀ ਵਿਸਤਾਰਪੂਰ ਟ੍ਰੇਨਿੰਗ ਜਿਹੜੀ ਤੁਸੀਂ 5 ਦਿਨ ਦੀ ਕਹਿਣ ਦੇ ਹੋ, ਕਦੋਂ ਲੱਗਦੀ ਹੈ, ਕਿਹੜੇ ਕਿਹੜੇ ਸੈਂਟਰ 'ਚ ਲੱਗਦੀ ਹੈ, ਇਹਦੇ ਬਾਰੇ ਕੁਛ? ਇਹ ਟ੍ਰੇਨਿੰਗ ਜੀ ਸਾਡੇ ਸਾਰੇ ਕ੍ਰਿਸ਼ੀ ਵਿਗਿਆਨ ਕੇਂਦਰਾਂ ਤੇ ਵੀ ਲੱਗਦੀ ਹੈ, ਜ਼ਿਲ੍ਹੇ ਪੱਧਰ ਤੇ ਜਿਹੜੇ ਹੈਗੇ ਆ, ਸਾਡੇ ਯੂਨੀਵਰਸਿਟੀ 'ਚ ਵੀ ਸਕਿੱਲ ਡਿਵੈਲਪਮੈਂਟ ਸੈਂਟਰ ਵੱਲੋਂ ਜਿਹੜੀਆਂ ਇਹ ਟ੍ਰੇਨਿੰਗਾਂ ਲਾਈਆਂ ਜਾਂਦੀਆਂ। ਤੁਸੀਂ ਆਪਦੀ ਜਿਹੜਾ ਅਰਜ਼ੀ ਹੈ ਜਾਂ ਆਪਣਾ ਨਾਮ ਲਿਖਾਉਣਾ ਉਹ ਜਿਹੜਾ ਤੁਹਾਨੂੰ ਨੇੜੇ KVK ਉੱਥੇ ਲਿਖਾ ਦਿਓ ਜਾਂ ਸਾਡੇ ਸਕਿੱਲ ਡਿਵੈਲਪਮੈਂਟ ਸੈਂਟਰ 'ਚ, ਤੇ ਜਦੋਂ ਵੀ ਟ੍ਰੇਨਿੰਗ ਲੱਗੂ ਤੁਹਾਨੂੰ ਬੁਲਾ ਲਿਆ ਜਾਊਗਾ, ਤੁਹਾਨੂੰ ਦੱਸਾਂਗੇ ਅਸੀਂ। ਤੇ ਜ਼ਿਆਦਾਤਰ ਟ੍ਰੇਨਿੰਗਾਂ ਜਿਹੜੀਆਂ ਉਹ ਤੁਸੀਂ ਲਗਾਓ ਵੀ ਫਰਵਰੀ ਮਾਰਚ ਦੇ ਵਿੱਚ ਜ਼ਿਆਦਾ, ਜਾਂ ਫਿਰ ਸਤੰਬਰ ਅਕਤੂਬਰ ਨਵੰਬਰ ਵਾਲੇ ਮਹੀਨੇ ਵਿੱਚ।